ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਸਵਾਗਤ ਕਰਦੇ ਹਾਂ। We're talking about something really interesting today. In fact, ਪਹਿਲੇ ਵੀ ਮੈਂ ਇਸ ਟੌਪਿਕ ਨੂੰ ਕਵਰ ਕਰ ਚੁੱਕੀ ਹਾਂ ਤੁਹਾਡੇ ਨਾਲ, ਬਟ ਇੱਕ ਵਾਰੀ ਫਿਰ ਮੌਕਾ ਮਿਲਿਆ ਹੈ ਕਿ ਨਾ ਕਿ ਸਿਰਫ ਜਾਣਕਾਰੀ ਬਟ ਇੱਕ ਵਾਰੀ ਫਿਰ ਇਸ ਸੰਸਥਾ ਬਾਰੇ ਤੁਹਾਨੂੰ ਦੱਸਣ ਦਾ ਮੌਕਾ ਮਿਲਿਆ ਹੈ। ਜਿਸ ਤਰ੍ਹਾਂ ਤੁਹਾਨੂੰ ਦੱਸ ਹੀ ਰਹੇ ਹਾਂ, ਲਗਾਤਾਰ ਇੱਕ ਵਾਰੀ ਫਿਰ ਸਾਡੀ ਕਮਿਊਨਿਟੀ ਦੀ ਵੱਖ-ਵੱਖ ਇਵੈਂਟਸ ਸ਼ੁਰੂ ਹੋ ਚੁੱਕੀਆਂ ਹਨ। ਵੀਕਐਂਡਸ ਮਤਲਬ ਇੱਕਦਮ ਪੈਕ ਹੁੰਦੇ ਆ ਅੱਜ ਕੱਲ੍ਹ, ਭਾਵੇਂ ਉਹ ਧਾਰਮਿਕ ਇਵੈਂਟਸ ਹੋਣ, ਨਗਰ ਕੀਰਤਨ ਹੋਣ, ਖੇਡ ਮੇਲੇ ਹੋਣ ਜਾਂ ਚੈਰਿਟੀ ਐਂਡ ਸੋਸ਼ਲ ਪੱਖੋਂ ਵੱਖ-ਵੱਖ ਇਵੈਂਟਸ ਹੋਣ। ਐਂਡ ਅਫਕੋਰਸ ਸਾਡੀ ਟੀਮ ਕਵਰੇਜ ਵੀ ਇਨ ਸਾਰੀ ਚੀਜ਼ਾਂ ਬਾਰੇ ਤੁਹਾਡੇ ਨਾਲ ਸ਼ੇਅਰ ਕਰਦੀ ਹੈ। ਬਟ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਇੱਕ ਵਾਰੀ ਫਿਰ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹੋਏ ਇੱਕ ਇਹੋ ਜਿਹੀ ਸੰਸਥਾ ਨੂੰ ਜੋ ਕਿ ਨਾ ਕਿ ਇੱਕ ਅਨੋਖੀ ਆਰਗੇਨਾਈਜੇਸ਼ਨ ਰਾਹੀਂ ਸਿੱਖਾਂ ਦੀ ਆਈਡੈਂਟਿਟੀ ਨੂੰ ਅੱਗੇ ਲੈ ਕੇ ਆ ਰਹੀ ਹੈ, ਬਟ ਇੱਥੇ ਅਮਰੀਕਾ ਦੇ ਵਿੱਚ ਜਿੱਥੇ ਅਸੀਂ ਰਹਿੰਦੇ ਹਾਂ, ਜਿੱਥੇ ਸਾਡੀ ਨਵੀਂ ਜ਼ਿੰਦਗੀਆਂ ਬਸੀਆਂ ਹੋਈਆਂ, ਜਿੱਥੇ ਸਾਡੇ ਬੱਚੇ ਪਲਦੇ ਹੈ, ਬੜੇ ਹੋ ਕੇ ਇੱਥੇ ਦੇ ਸਿਸਟਮ ਦੇ ਵਿੱਚ ਇਨਵੋਲਵ ਹੁੰਦੇ, ਉੱਥੇ ਇੱਕ ਜਗ੍ਹਾ ਬਣਾ ਰਹੀ ਹੈ ਸਿੱਖਾਂ ਦੀ, ਭਾਵੇਂ ਉਹ ਸੇਵਾ ਦੇ ਨਾਲ ਹੋਏ ਜਾਂ ਵੱਖ-ਵੱਖ ਐਕਟੀਵਿਟੀਜ਼ ਦੇ ਨਾਲ ਹੋਏ। ਸੋ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੱਕ ਵਾਰੀ ਫਿਰ ਇਸ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹੋਏ ਦੀ ਇੰਟਾਇਰ ਟੀਮ ਤਾਂ ਨਹੀਂ ਮੈਂ ਕਹਾਂਗੀ ਕਿ ਇਹਨਾਂ ਦੀ ਟੀਮ ਬਹੁਤ ਵੱਡੀ ਹੈ, ਬਟ ਕੁਝ ਨੁਮਾਇੰਦੇ ਫਰੋਮ ਦੀ ਸਿੱਖ ਰਾਈਡਰਸ ਆਫ ਅਮਰੀਕਾ ਮੋਟਰਸਾਈਕਲ ਕਲੱਬ ਸਾਡੇ ਨਾਲ ਪ੍ਰੋਗਰਾਮ ਵਿੱਚ ਜੁੜੇ ਹਨ। ਸਭ ਤੋਂ ਪਹਿਲੇ ਤੁਹਾਨੂੰ ਸਾਰਿਆਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। So good to have you. ਅੱਜ ਤਾਂ ਬਿਲਕੁਲ ਜਿੱਦਾਂ ਨਾ ਅਮਰੀਕਾ ਦੇ ਚਾਰ ਛਪੇਰਿਆਂ ਤੋਂ ਸਾਡੇ ਗੈਸਟ ਜੁੜੇ। ਮੈਂ ਨਿਊਯਾਰਕ ਵਿੱਚ ਬੈਠੀ ਹਾਂ। ਗੁਰਿੰਦਰ ਸਿੰਘ ਜੀ, ਪ੍ਰੈਜ਼ੀਡੈਂਟ ਸਿੱਖ ਰਾਈਡਰਸ ਆਫ ਅਮਰੀਕਾ, ਤੁਸੀਂ ਬੇਕਰਸਫੀਲਡ ਕੈਲੀਫੋਰਨੀਆ ਤੋਂ ਸਾਡੇ ਨਾਲ ਜੁੜੇ ਹੋ। ਰਮਨ ਸਿੰਘ ਜੀ, ਪ੍ਰੈਜ਼ੀਡੈਂਟ ਆਫ ਦ ਡੈਲਸ ਚੈਪਟਰ ਆਫ ਦ ਸਿੱਖ ਰਾਈਡਰਸ ਆਫ ਅਮਰੀਕਾ, ਤੁਸੀਂ ਟੈਕਸਸ ਤੋਂ ਜੁੜੇ ਹੋ। ਐਂਡ ਆਫ ਕੋਰਸ ਗੁਰਜੀਤ ਸਿੰਘ ਜੀ, ਡਾਇਰੈਕਟਰ ਸਿੱਖ ਰਾਈਡਰਸ ਆਫ ਅਮਰੀਕਾ, ਇੱਕ ਵਾਰੀ ਫਿਰ ਤੁਸੀਂ ਸਾਡੇ ਨਾਲ ਜੁੜੇ ਹੋ ਫਲੋਰੀਡਾ ਤੋਂ। what a diverse panel today, ਬਹੁਤ ਵਧੀਆ ਲੱਗ ਰਿਹਾ ਹੈ। ਐਂਡ ਆਫ ਕੋਰਸ ਤੁਸੀਂ ਸਾਰੇ ਜਾਣੇ ਦਸਤਾਰ ਸਜਾ ਕੇ ਆਪਣੀ ਬੈਜਿਸ ਐਂਡ ਵਧੀਆ ਵੈਸਟਸ ਪਾ ਕੇ ਬੈਠੇ ਹੋਏ। ਯੂ ਲੁਕਿੰਗ ਰੀਅਲੀ ਗੁੱਡ। ਵੈਲਕਮ ਅਗੇਨ ਟੂ ਦ ਪ੍ਰੋਗਰਾਮ। ਅਸੀਂ ਜਦੋਂ ਲਾਸਟ ਟਾਈਮ ਤੁਹਾਡੀ ਟੀਮ ਨੂੰ ਲੈ ਕੇ ਆਏ ਸੀ, ਗੁਰਿੰਦਰ ਸਿੰਘ ਜੀ, ਗੁਰਜੀਤ ਜੀ, ਤੁਸੀਂ ਸਾਡੇ ਨਾਲ ਜੁੜੇ ਸੀ, ਐਂਡ ਵੀ ਟਾਕਡ ਅ ਲਿਟਲ ਬਿਟ ਅਬਾਊਟ ਸਮ ਐਕਟੀਵਿਟੀਜ਼ ਜੋ ਤੁਹਾਡਾ ਫਲੋਰੀਡਾ ਚੈਪਟਰ ਕਰ ਰਿਹਾ, ਬਟ ਇਹ ਗਰੁੱਪ ਇਟਸ ਅ ਨੈਸ਼ਨਲ ਗਰੁੱਪ। ਤੁਹਾਡੇ ਥਾਂ 'ਤੇ ਚੈਪਟਰਸ ਹਨ। ਯੂ ਆਰ ਵੈਰੀ ਐਕਟਿਵ ਐਂਡ I kind of want to start with the beginning, right? ਜਿਨ੍ਹਾਂ ਨੂੰ ਨਹੀਂ ਪਤਾ, ਜੋ ਸ਼ਾਇਦ ਲਾਸਟ ਟਾਈਮ ਦੇ ਪ੍ਰੋਗਰਾਮ ਵਿੱਚ ਨਹੀਂ ਜੁੜੇ ਸੀ ਸਾਡੇ ਵਿਊਅਰਸ, ਗੁਰਜੀਤ ਜੀ ਮੈਂ ਚਾਹਾਂਗੀ ਤੁਸੀਂ ਸ਼ੁਰੂਆਤ ਕਰੋ। ਥੋੜ੍ਹੀ ਜਿਹੀ ਸਾਨੂੰ ਬੈਕਗਰਾਊਂਡ ਦੱਸੋ। ਸਿੱਖ ਰਾਈਡਰਸ ਆਫ ਅਮਰੀਕਾ ਕਿਹੋ ਜਿਹਾ ਗਰੁੱਪ ਹੈ, ਕਿਹੋ ਜਿਹੀ ਐਕਟੀਵਿਟੀਜ਼, ਕਿਹੋ ਜਿਹੀ ਸੇਵਾਵਾਂ ਤੁਸੀਂ ਕਰ ਰਹੇ ਹੋ? ਜ਼ਰੂਰ ਜੀ। ਪਹਿਲਾਂ ਤਾਂ ਸਾਰੇ ਜਸ ਪੰਜਾਬੀ ਵਿਊਅਰਸ ਨੂੰ ਸਤਿ ਸ੍ਰੀ ਅਕਾਲ। ਤੇ ਆਪਣਾ ਸਿੱਖ ਰਾਈਡਰਸ ਆਫ ਅਮਰੀਕਾ ਇਸ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ, ਅਤੇ ਇਸ ਨੂੰ ਆਪਾਂ ਫੋਰਮ ਕੀਤਾ ਸੀਗਾ 2012 ਦੇ ਵਿੱਚ। ਅਤੇ ਉਸ ਤੋਂ ਪਹਿਲਾਂ ਵੀ ਮੈਂ ਅਤੇ ਮੇਰੇ ਫਰੈਂਡ ਆਪਾਂ ਮੋਟਰਸਾਈਕਲ ਦਾ ਸ਼ੌਂਕ ਸੀਗਾ, ਰਾਈਡ ਕਰਦੇ ਸੀਗੇ, ਅਤੇ ਪਰ ਆਪਣਾ ਕੋਈ ਮਿਸ਼ਨ ਨਹੀਂ ਸੀਗਾ, ਕੋਈ ਬਿਨਾਂ ਮਿਸ਼ਨ ਤੋਂ ਰਾਈਡ ਕਰਦੇ ਸੀਗੇ ਸਿਰਫ ਫਨ ਵਾਸਤੇ। ਅਤੇ ਫਿਰ ਜਦੋਂ ਆਪਣੇ 9/11 ਤੋਂ ਬਾਅਦ ਵਿੱਚ ਅਮਰੀਕਾ ਦੇ ਵਿੱਚ ਹੇਟ ਕ੍ਰਾਈਮਸ ਕਾਫੀ ਵੱਧ ਗਏ, ਅਤੇ ਫਿਰ ਉਹ ਹੇਟ ਕ੍ਰਾਈਮ ਹੁੰਦੇ ਆਏ, ਆਪਣੇ ਤੁਹਾਨੂੰ ਪਤਾ ਫੈਟੈਲਿਟੀਜ਼ ਵੀ ਹੋਈਆਂ, ਅਤੇ ਕਾਫੀ ਵਿਕਟਮ ਹੋਏ ਆਪਣੇ ਸਿੱਖ ਕਦੇ ਆਇਡੈਂਟੀਟੀ ਕਰਕੇ। ਅਤੇ ਫਿਰ ਸਾਰਿਆਂ ਨਾਲੋਂ ਵੱਡਾ ਹੋਇਆ ਆਪਣੇ ਓਕ ਕ੍ਰੀਕ ਵਿਸਕਾਂਸਨ ਗੁਰਦੁਆਰੇ ਦੇ ਵਿੱਚ 2012 ਦੇ ਵਿੱਚ ਅਗਸਤ। ਅਤੇ ਉਦੋਂ ਫਿਰ ਆਪਣੇ ਉੱਥੇ 7 ਸੰਗਤ ਦੇ ਮੈਂਬਰ ਇਸ ਹੇਟ ਕ੍ਰਾਈਮ ਦਾ ਸ਼ਿਕਾਰ ਹੋਏ। ਸੋ ਦੇ ਲੋਸਟ ਦੇਅਰ ਲਾਈਫ। ਅਤੇ ਉਸ ਟਾਈਮ ਮੈਂ ਟੈਕਸਸ ਵਿੱਚ ਸੀਗਾ, ਅਤੇ ਮੈਂ ਪਹਿਲਾਂ ਬੇਕਰਸਫੀਲਡ ਰਿਹਾ ਹਾਂ, ਅਤੇ ਫਿਰ ਦੈਨ ਆਈ ਮੂਵ ਟੂ ਟੈਕਸਸ ਇਨ 2008। ਅਤੇ ਫਿਰ ਅਸੀਂ ਅਸੀਂ ਬੈਸਟ ਫਰੈਂਡ ਹਾਂ, ਅਤੇ ਗੁਰਿੰਦਰ ਨੇ ਮੈਨੂੰ ਫੋਨ ਆਇਆ, ਕਹਿੰਦਾ ਬਈ ਹੇਟ ਕ੍ਰਾਈਮਸ ਬਹੁਤ ਵੱਧ ਰਹੇ ਆ, ਆਪਾਂ ਨੂੰ ਗਰਾਊਂਡ ਲੈਵਲ 'ਤੇ ਕੁਛ ਕਰਨਾ ਚਾਹੀਦਾ। ਹੁਣ ਆਪਣੇ ਗੁਰਦੁਆਰੇ ਸ਼ੂਟਿੰਗ ਹੋਈ ਆ, ਆਪਣੇ ਸੰਗਤ ਦੇ ਮੈਂਬਰਸ ਉਹਨਾਂ ਦੀ ਮੌਤ ਹੋ ਗਈ, ਦੇ ਲੋਸਟ ਦੇਅਰ ਲਾਈਫ। ਅਤੇ ਉੱਥੋਂ ਬੈਠੇ ਆਈਡੀਆ ਸ਼ੁਰੂ ਹੋ ਗਿਆ ਵੀ ਕੀ ਕੀਤਾ ਜਾਵੇ। ਅਤੇ ਇਹ ਕਹਿੰਦਾ ਵੀ ਆਪਾਂ ਸਾਰੇ ਮੋਟਰਸਾਈਕਲ ਲਾਈਕ ਕਰਦੇ ਹਾਂ, ਕਿਉਂ ਨਾ ਆਪਾਂ ਇੱਕ ਮੋਟਰਸਾਈਕਲ ਕਲੱਬ ਬਣਾਈਏ। ਕਲੱਬ ਬਣਾ ਕੇ ਅਤੇ ਉਹ ਫਿਰ ਆਪਾਂ ਗਰਾਊਂਡ ਲੈਵਲ 'ਤੇ ਲੋਕਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰਵਾਈਏ ਸਿੱਖ ਕੌਣ। ਵੀ ਬੇਸਿਕਲੀ ਵੀ ਪੱਗ ਬਾਰੇ ਦੱਸਣਾ, ਵੀ ਜਿਹੜੇ ਲੋਕ ਪੱਗ ਬੰਨ੍ਹਦੇ ਆ ਵੀ ਆਪਾਂ ਟੈਰਰਿਸਟ ਨਹੀਂ ਹੈਗੇ, ਆਪਾਂ ਸਿੱਖ ਹਾਂ, ਵੀ ਅਸੀਂ ਕਿੱਥੋਂ ਸ਼ੁਰੂ ਹੋਏ ਹਾਂ, ਅਤੇ ਉਸ ਬਾਰੇ।
ਤੇ ਅਸੀਂ ਜ਼ਿਆਦਾ ਬਹੁਤ ਫੋਕਸ ਲੋਕਾਂ ਨੂੰ ਰਿਲੀਜਨ ਬਾਰੇ ਟੀਚ ਨਹੀਂ ਕਰਦੇ ਅਸੀਂ ਸਿਰਫ ਉਹਨਾਂ ਨੂੰ ਇੰਨਾ ਹੀ ਆ ਵੀ ਐਜੂਕੇਟ ਕਰਦੇ ਆ ਜਿਹੜੇ ਬੰਦੇ ਪੱਗ ਬੰਨ੍ਹਦੇ ਆ ਉਹ ਸਿੱਖ ਆ ਹਾਂਜੀ ਤੇ ਪੈਂਪਲੇਟ ਆਪਾਂ ਫਿਰ ਪੈਂਪਲੇਟ ਬਣਵਾਏ ਤੇ ਆਪਣੇ ਪੇ ਲੋਗੋ ਫਾਈਨਲ ਹੋ ਗਿਆ ਸਾਰਾ ਕੁਝ ਹੋ ਗਿਆ ਫਿਰ ਗੁਰਿੰਦਰ ਨੇ ਰਜਿਸਟਰ ਕਰਾਤੀ ਆਪਣੀ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਤੇ ਉੱਥੋਂ ਫਿਰ ਬਸ ਸ਼ੁਰੂ ਹੋ ਗਿਆ ਆਪਣਾ ਕੰਮ ਨਾ ਤੇ ਫਿਰ ਆਪਾਂ ਪੈਂਪਲੇਟ ਬਣਵਾਏ ਉਹਨਾਂ ਤੇ ਲਿਖਿਆ who are Sikhs it's just a basic information ਅਸੀਂ ਕਿਸੇ ਵੀ ਰਾਈਡ ਤੇ ਜਾਂਦੇ ਆ ਜਾਂ ਕੋਈ ਆਪਣੀ ਰਾਈਡ ਤੇ ਆਉਂਦਾ ਆ ਆਪਾਂ ਉਹਨਾਂ ਨੂੰ ਪੈਂਪਲੇਟ ਦੇ ਦਿੰਦੇ ਆ ਸੋ ਫਿਰ ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਵੀ ਆਹ ਸਿੱਖ ਆ ਇਦਾਂ ਦੇ ਹੁੰਦੇ ਆ ਇਦਾਂ ਲੱਗਦੇ ਆ ਇਹ basic information not whole lot ਜਿਹੜੇ ਸਾਰਿਆਂ ਨੂੰ easy ਹੋ ਜਾਂਦਾ ਪੜ੍ਹਨਾ easily digestible and I think that's really ਜਦੋਂ ਅਸੀਂ ਕਹਿੰਦੇ ਨਾ effective ਸਭ ਤੋਂ ਜ਼ਿਆਦਾ ਅਸਰ ਕਦੀ ਕਵਾਰ ਛੋਟੀ ਜਾਂ ਸਿੰਪਲ ਜਾਣਕਾਰੀ ਕਰ ਜਾਂਦੀ ਹੈ and it's really great that ਤੁਸੀਂ once again you know so ਮੈਂ ਨਿਊਯਾਰਕ 'ਚ ਬੈਠੀ ਹਾਂ ਨਿਊਯਾਰਕ and ਕੈਲੀਫੋਰਨੀਆ ਦੇ ਕੁਝ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਸਾਨੂੰ ਆਦਤ ਹੈਗੀ ਡਾਈਵਰਸਿਟੀ ਦੀ ਜਾਂ ਆਪਣੀ ਕਮਿਊਨਿਟੀ ਨੂੰ ਵੇਖਣ ਦੀ but it's more important almost ਕਿ ਜਿਨ ਏਰੀਆਜ਼ ਦੇ ਵਿੱਚ ਡਾਈਵਰਸਿਟੀ ਘੱਟ ਹੈ ਭਾਵੇਂ ਉਹ ਟੈਕਸਿਸ ਹੋਏ ਫਲੋਰੀਡਾ ਹੋਏ ਜਾਂ ਈਵਨ ਕੈਲੀਫੋਰਨੀਆ ਦੇ ਕੁਝ ਹਿੱਸਿਆਂ ਦੇ ਵਿੱਚ ਉੱਥੇ ਇਹ ਜਾਣਕਾਰੀ ਉਨ ਲੋਕਾਂ ਤੱਕ ਪਹੁੰਚਾਉਣੀ ਜ਼ਿਆਦਾ ਜ਼ਰੂਰੀ ਹੈ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਇੱਕ ਟਰਬਨ ਕਿਸ ਚੀਜ਼ ਦੀ ਨਿਸ਼ਾਨੀ ਹੈ ਖਾਸ ਕਰਕੇ ਸਾਡੀ ਸਿੱਖ ਕੌਮ ਲਈ I'm so glad you guys are doing this you know and once again last time ਤੁਸੀਂ ਥੋੜ੍ਹੀ ਜਿਹੀ ਫਲੋਰੀਡਾ ਚੈਪਟਰ ਦੀ ਕੁਝ ਇਵੈਂਟਸ ਤੇ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ ਸੀ ਬਟ ਐਤਕੀ ਅਸੀਂ ਟੈਕਸਸ ਤੇ ਫੋਕਸ ਕਰ ਰਹੇ ਹਾਂ ਵੀ ਹੈਵ ਅ ਬਿਗ ਇਵੈਂਟ ਇਨ ਟੈਕਸਸ ਕਮਿੰਗ ਅਪ ਉਹਦੇ ਬਾਰੇ ਵੀ ਲੋਕਾਂ ਨੂੰ ਦੱਸਾਂਗੇ April 30th another a charity ride ਬਟ ਉਸ ਤੋਂ ਪਹਿਲੇ ਗੁਰਜੀਤ ਜੀ ਤੁਸੀਂ ਟੈਕਸਸ ਵਿੱਚ ਸੀਗੇ ਜਦੋਂ ਇਹ ਸੰਸਥਾ ਤੁਸੀਂ ਤੇ ਗੁਰਿੰਦਰ ਜੀ ਨੇ ਸ਼ੁਰੂ ਕੀਤੀ ਸੋ ਟੈਕਸਸ ਦੇ ਵਿੱਚ ਕਿਸ ਤਰ੍ਹਾਂ ਇਹ ਆਰਗੇਨਾਈਜੇਸ਼ਨ ਗਰੋ ਹੋਈ ਹੈ what kind of work have you done ਸੋ ਉਦੋਂ ਮੈਂ ਟੈਕਸਸ ਦੇ ਵਿੱਚ ਸੀਗਾ ਤਾਂ ਪਹਿਲੀ ਰਾਈਡ ਤੇ ਚਲੋ ਆਪਾਂ ਕੈਲੀਫੋਰਨੀਆ 2013 ਚ ਕੀਤੀ ਫਿਰ ਮੈਂ ਉੱਥੇ ਗਿਆ ਰਾਈਡ ਕੀਤੀ ਨਾ ਤੇ ਫਿਰ ਟੈਕਸਸ ਦੇ ਵਿੱਚ ਆਪਣੀ ਪਹਿਲਾ ਇਵੈਂਟ ਆਪਾਂ ਹੋਸਟ ਕੀਤਾ ਸੀਗਾ 2015 ਦੇ ਵਿੱਚ ਤੇ ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਵੀ ਆਪਾਂ ਗਰਾਊਂਡ ਤੇ ਕੰਮ ਕਰਨਾ ਪੈਂਦਾ ਬਈ ਜੇ ਆਪਾਂ ਇਵੈਂਟ ਕਰ ਰਹੇ ਹਾਂ ਹੋਸਟ ਕਸ ਆਪਾਂ ਲਰਨ ਕਰ ਲਿਆ ਸੀਗਾ ਵੀ ਕੈਲੀਫੋਰਨੀਆ ਜਦੋਂ ਰਾਈਡ ਹੋਈ ਆ ਆਪਣੇ ਅਰਾਊਂਡ 35 ਬਾਈਕ ਸੀਗੇ ਸਾਰੇ ਆਪਣੇ ਪੰਜਾਬੀ ਸੀਗੇ ਹੋਰ ਕੋਈ ਨਹੀਂ ਆਇਆ ਪਹਿਲੀ ਰਾਈਡ ਤੇ ਆਪਣੇ ਨਾ ਤੇ ਫਿਰ ਅਸੀਂ ਕਿਹਾ ਵੀ ਇੱਥੇ ਆਪਾਂ ਪਹਿਲਾਂ ਹੋਰ ਗਰੁੱਪਸ ਨੂੰ ਰੀਚ ਆਊਟ ਕਰ ਲਈਏ ਤੇ and then I figured the best way to start is there was a 9/11 ride coming up in September so that was a memory of a 9/11 memorial ride ਤੇ ਉਹ ਜਿਹੜਾ ਗਰੁੱਪ ਹੋਸਟ ਕਰ ਰਿਹਾ ਸੀਗਾ ਮੈਂ ਉਹਨਾਂ ਦਾ ਫੋਨ ਨੰਬਰ ਲੱਭ ਕੇ ਉਹਨਾਂ ਨੂੰ ਕਾਲ ਕੀਤੀ and I was like I want to meet with you guys right before the ride ਤੇ ਉਹਨਾਂ ਦੇ ਪ੍ਰੈਜ਼ੀਡੈਂਟ ਤੇ ਵਾਈਸ ਪ੍ਰੈਜ਼ੀਡੈਂਟ ਮਿਲਣ ਆਏ ਉਹਨਾਂ ਦਾ ਨਾਮ ਹੈਗਾ Sons of Liberty ਤੇ ਗਰੁੱਪ ਦਾ ਨਾਮ ਤੇ ਉਹ ਗ੍ਰੇ ਪੁਆਇੰਟ ਦੇ ਵਿੱਚ ਉੱਥੇ ਮੈਮੋਰੀਅਲ ਬਣਿਆ ਹੈਗਾ 9/11 ਦਾ ਉੱਥੇ ਫਿਨਿਸ਼ ਕਰਦੇ ਰਾਈਡ ਜੀ ਤਾਂ ਫਿਰ ਮੈਂ ਉਹਨਾਂ ਨੂੰ ਗਿਆ ਉੱਥੇ ਉਹਨਾਂ ਨੂੰ ਮਿਲਿਆ ਰੈਸਟੋਰੈਂਟ ਤੇ ਜਾ ਕੇ ਨਾ ਤੇ ਮੈਂ ਆਪਣੇ ਪੈਂਪਲੇਟ ਨਾਲ ਲੈ ਕੇ ਗਿਆ ਤੇ ਜਦੋਂ ਉਹਨਾਂ ਨੂੰ ਮਿਲ ਕੇ ਇੰਟਰੋਡਕਸ਼ਨ ਹੋਈ ਤੇ ਫਿਰ ਉਹਨਾਂ ਨੂੰ ਦੱਸਿਆ ਵੀ ਸਿੱਖ ਆ ਐਂਡ ਦੇ ਹੈਵ ਬੋਥ ਆਫ them had no clue who Sikhs are ਉਹਨਾਂ ਨੇ ਕਦੇ ਸੁਣਿਆ ਨਹੀਂ ਸੀਗਾ ਵੀ ਸਿੱਖ ਕੌਣ ਨੇ ਤੇ ਫਿਰ ਉਹਨਾਂ ਨੂੰ ਮੈਂ ਪੈਂਪਲੇਟ ਦਿੱਤੇ ਪੈਂਪਲੇਟ ਦੇ ਕੇ ਤੇ ਮੈਂ ਕਿਹਾ ਵੀ ਅਸੀਂ ਤੁਹਾਡੀ ਰਾਈਡ ਤੁਹਾਡੇ ਨਾਲ ਜੁਆਇਨ ਕਰਾਂਗੇ ਉਸ ਟਾਈਮ ਆਪਣੇ ਬਾਲੇ ਮੈਂਬਰ ਨਹੀਂ ਸੀਗੇ ਆਈ ਥਿੰਕ ਅਸੀਂ 4-5 ਜਾਣੇ ਸੀਗੇ ਔਰ ਮੋਟਰਸਾਈਕਲਾਂ ਵਾਲੇ ਟੈਕਸਸ ਦੇ ਵਿੱਚ ਜੀ ਮੈਂ ਕਿਹਾ ਅਸੀਂ ਤੁਹਾਨੂੰ ਰਾਈਡ ਲਈ ਜੁਆਇਨ ਕਰਾਂਗੇ ਤੇ ਪਲੱਸ ਵੀ ਸਾਡੇ ਜਿਹੜੇ ਵੋਲੰਟੀਅਰਸ ਆ ਉਹ ਤੁਹਾਡੀ ਇਵੈਂਟ ਤੇ ਆ ਕੇ ਜਿੱਥੇ ਰਾਈਡ ਫਿਨਿਸ਼ ਹੋਣੀ ਆ ਉੱਥੇ ਪਾਣੀ ਸੋਡਾ ਤੇ ਹੋਰ ਜਿਹੜੀ ਕੋਲਡ ਬੈਵਰੇਜ ਨਾਨ ਆਲਕੋਹਲਿਕ ਉਹ ਸਾਰਾ ਲੈ ਕੇ ਆਓਗੇ ਵੀ ਸਾਰਿਆਂ ਦੇ ਲਈ ਉਹ ਫ੍ਰੀ ਦਵਾਂਗੇ ਵਾਓ ਤੇ ਤੁਹਾਨੂੰ ਪਤਾ ਵੀ that makes it a big impact like ਜਦੋਂ ਬੰਦਾ ਕਹਿੰਦਾ ਵੀ ਫ੍ਰੀ ਲੈ ਕੇ ਆ ਰਹੇ ਆ ਕਿਉਂਕਿ ਯੂਜੂਅਲੀ ਇੱਥੇ ਨਹੀਂ ਕਰਦਾ ਕੋਈ ਵੀ ਏਦਾਂ ਜੀ ਤੇ ਫਿਰ ਉਸ ਰਾਈਡ ਦੇ ਵਿੱਚ ਲਾਈਕ ਅਸੀਂ 5 ਜਣਿਆਂ ਨੇ ਮੋਟਰਸਾਈਕਲ ਤੇ ਗਏ ਪਰ ਫਿਰ ਮੈਂ ਸੱਚ ਉਹਨਾਂ ਨੂੰ ਕਿਹਾ ਵੀ ਤੁਸੀਂ ਏਦਾਂ ਕਰੋ ਆ ਪੈਂਪਲੇਟ ਲੈ ਜਾਓ ਵੀ ਤੁਹਾਡੀ ਜਿਹੜੀ ਮੀਟਿੰਗ ਹੋਣੀ ਆ ਆਪਣੇ ਗਰੁੱਪ ਦੀ ਉਹਦੇ ਵਿੱਚ ਸਾਰਿਆਂ ਨੂੰ ਦੱਸ ਦਿਓ so make sure they don't freak out because there's a bunch of guys gonna wear turban and if they've never seen a person with a turban we don't want to have a wrong impression ਤੇ ਉਹ ਪੈਂਪਲੇਟ ਲੈ ਕੇ ਗਏ ਉਹਨਾਂ ਨੇ ਮੈਨੂੰ ਤੀਸਰੇ ਦਿਨ ਫੋਨ ਕੀਤਾ ਉਹ ਕਹਿੰਦੇ ਵੀ ਸਾਡੇ 50 ਮੈਂਬਰਸ ਆ 50 ਦੇ ਵਿੱਚੋਂ ਇੱਕ ਨੂੰ ਵੀ ਨਹੀਂ ਸੀ ਪਤਾ ਵੀ ਕੋਈ ਸਿੱਖ ਵੀ ਹੈਗੇ ਆ wow zero clue and then they were like now we're excited to have you guys ਤੇ ਸਿੱਕਾ ਚਲੋ ਠੀਕ ਆ ਉਹ ਸਾਡੀ ਪਹਿਲੀ ਰਾਈਡ ਸੀਗੀ ਜਿਹਦੇ ਵਿੱਚ ਈਵਨ ਮੈਂ ਵੀ ਪੱਗ ਬੰਨ ਕੇ ਮੋਟਰਸਾਈਕਲ ਚਲਾਇਆ ਟੈਕਸਸ ਦੇ ਵਿੱਚ ਤੇ ਆਪਣੇ ਆਪ ਨੂੰ ਆਕਵਰਡ ਲੱਗਦਾ ਸੀਗਾ ਪਹਿਲਾਂ ਨਾ ਵੀ ਏਦਾਂ ਲੱਗਦਾ ਸੀਗਾ ਵੀ ਸਾਰੀ ਦੁਨੀਆ ਮੇਰੇ ਵੱਲ ਹੀ ਦੇਖ ਰਹੀ ਆ ਵੀ ਇਹ ਪੱਗ ਬੰਨ ਕੇ ਮੋਟਰਸਾਈਕਲ ਤੇ ਕੌਣ ਜਾ ਰਿਹਾ ਬੰਦਾ ਤੇ ਚਲੋ ਉਹ ਹੌਲੀ ਹੌਲੀ ਫਿਰ ਬ੍ਰੋਕ ਦਾ ਆਈਸ ਉਸ ਤੋਂ ਬਾਅਦ ਤੇ ਵੀ ਜਿੰਨੇ ਇਵੈਂਟ ਹੋਏ ਆਪਾਂ ਪੱਗ ਬੰਨ ਕੇ ਚਲਾਏ ਮੋਟਰਸਾਈਕਲ ਉੱਤੇ ਪਰ ਉਹਦੇ ਵਿੱਚ ਫਿਰ ਜਦੋਂ ਰਾਈਡ ਫਿਨਿਸ਼ ਹੋਈ ਆਪਣੇ ਜਿੰਨੇ ਹੋਰ ਸੀਗੇ ਸਾਰੇ ਵਾਲੰਟੀਅਰਸ ਮੁੰਡੇ ਉਹਨਾਂ ਨੇ ਸਿੱਖ ਰਾਈਡਰਸ ਅਮਰੀਕਾ ਦੀਆਂ ਸ਼ਰਟਾਂ ਪਾਈਆਂ ਸੀਗੀਆਂ
ਸ਼ਰਟਾਂ ਪਾ ਕੇ ਉੱਥੇ ਗਏ ਸਾਰੇ ਜਿੰਨੇ ਵੀ ਲੋਕ ਸੀਗੇ ਰਾਈਡਰਸ ਨਾਨ ਰਾਈਡਰਸ ਸਾਰਿਆਂ ਨੂੰ ਫ੍ਰੀ ਸੋਡਾ ਫ੍ਰੀ That ਪਾਣੀ is ਆਪਣਾ ਉੱਥੇ so ਟੈਂਟ ਲਾ ਲਿਆ amazing. ਸਿੱਖ ਰਾਈਡਰਸ ਆਫ ਅਮਰੀਕਾ I have some pictures ਜੋ ਮੈਂ ਦਿਖਾਣਾ ਚਾਹੁੰਦੀ ਹਾਂ because once again ਜੋ ਸ਼ੁਰੂਆਤ ਦੀ ਤੁਸੀਂ ਗੱਲ ਕਰ ਰਹੇ ਹੋ ਰਾਈਟ ਹੰਬਲ ਬਿਗਿਨਿੰਗਸ ਬਟ ਕਿੰਨਾ ਇੰਪੈਕਟਫੁਲ ਇਹ ਸ਼ੁਰੂਆਤ ਤੋਂ ਤੁਹਾਡਾ ਕਲੱਬ ਰਿਹਾ ਹੈ 50 ਲੋਕਾਂ ਨੂੰ ਤੁਸੀਂ ਇੱਕਦਮ ਆਪ ਦੇ ਬਾਰੇ ਦੱਸਿਆ ਕਿ ਕੌਣ ਸਿੱਖ ਹੁੰਦੇ ਹੈ ਕੀ ਸਿੱਖੀ ਹੁੰਦੀ ਕੀ ਦਸਤਾਰ ਦੀ ਸਿਗਨੀਫਿਕੈਂਸ ਹੁੰਦੀ ਹੈ ਐਂਡ ਉਨ 50 ਜਾਣਿਆਂ ਤੋਂ ਅੱਗੇ ਗਾਂ ਕਿਸ ਤਰ੍ਹਾਂ ਇਹ ਚੀਜ਼ ਵਧੀ ਇਹ ਪਿਕਚਰਾਂ ਵਿੱਚ ਅਸੀਂ ਵੇਖ ਸਕਦੇ ਹਾਂ ਪੂਰਾ ਕਾਫਲਾ ਸਿੱਖਾਂ ਦਾ ਦਸਤਾਰ ਬੰਨ੍ਹ ਕੇ ਮੋਟਰਸਾਈਕਲਸ 'ਤੇ ਆ ਰਿਹਾ ਆਈ ਮੀਨ ਆਈ ਕੈਨ ਇਮੈਜਿਨ ਕਿ ਟੈਕਸਸ ਦੇ ਵਿੱਚ ਇੱਕ ਵੱਡੇ ਹਾਈਵੇ 'ਤੇ ਇਹ ਨਜ਼ਾਰਾ ਵੇਖ ਕੇ ਕਿੰਨੇ ਲੋਕਾਂ ਦੇ ਵਿੱਚ ਉਹ ਅਵੇਅਰਨੈਸ ਰੇਜ਼ ਹੋਈ ਹੋਣੀ ਹੈ ਕਿ ਅਸੀਂ ਕੌਣ ਆ ਅਸੀਂ ਕੀ ਕੁਛ ਕਰਦੇ ਹਾਂ ਕਿ ਅਸੀਂ ਸਿਰਫ ਧਾਰਮਿਕ ਜਾਂ ਆਪਣੇ ਗੁਰਦੁਆਰਿਆਂ ਤੱਕ ਨਹੀਂ ਸਹਿਮਤ ਗੁਰਦੁਆਰਿਆਂ ਦੇ ਨਾਲ ਅਸੀਂ ਇੱਥੇ ਦੇ ਜੋ ਮੁਲਕ ਦੀ ਵੱਖ-ਵੱਖ ਐਕਟੀਵਿਟੀਜ਼ ਹਨ ਖੇਡਾਂ ਹੋਣ ਜਾਂ ਜਿੱਦਾਂ ਇਹੋ ਜਿਹੇ ਸੋਸ਼ਲ ਇੰਟਰੈਕਸ਼ਨਸ ਹੋਣ ਇਨ ਚੀਜ਼ਾਂ ਦੇ ਵਿੱਚ ਵੀ ਅਸੀਂ ਹਿੱਸਾ ਲੈਂਦੇ ਹਾਂ ਬਿਲਕੁਲ ਇੰਟਰਸਟ ਰੱਖਦੇ ਹਾਂ ਇਨਫੈਕਟ ਐਕਸਪਰਟੀਜ਼ ਵੀ ਰੱਖਦੇ ਹਾਂ what a wonderful story and it's really let me tell you a little bit about the picture you just showed right ਜਿਹੜੀ ਗੁਰਦੁਆਰੇ ਦੇ ਮੋਰੇ ਨਹੀਂ ਖੜੇ ਥੋੜੇ ਮੈਂਬਰਸ ਹਾਂਜੀ ਇੱਕ ਵਾਰੀ ਫਿਰ ਸਕਰੀਨ ਤੇ ਹਾਂਜੀ ਹਾਂਜੀ ਇਹ ਪਿਕਚਰ ਹੈਗੀ ਹੈ 2020 ਦੀ ਸੋ ਵੀ ਹੈਡ ਅ ਰਾਈਡ ਸਕੇਡਿਊਲ ਅਸੀਂ ਰਾਈਡ ਜਿੱਦਾਂ ਆਪਣੀ ਜਿਹੜੀ ਟੈਕਸਸ ਰਾਈਡ ਹੁੰਦੀ ਹੈ ਨਾ ਉਹ ਲਾਸਟ ਸੈਟਰਡੇ ਅਪ੍ਰੈਲ ਹੁੰਦੀ ਹੈ ਐਵਰੀ ਈਅਰ ਤੇ ਉਹ ਫਿਰ ਜਦੋਂ 2020 ਆਲਰੇਡੀ ਸਕੇਡਿਊਲ ਸੀਗੀ ਵੀ ਲਾਸਟ ਸੈਟਰਡੇ ਅਪ੍ਰੈਲ 'ਚ ਆਪਣੀ ਸਿੱਖ ਰਾਈਡਰਸ ਅਮਰੀਕਾ ਦੀ ਰਾਈਡ ਹੋਣੀ ਆ ਤੇ ਕੋਵਿਡ ਕਰਕੇ ਸਾਰਾ ਕੁਝ ਬੰਦ ਹੋ ਗਿਆ ਤੇ ਉਹ ਰਾਈਡ ਆਪਾਂ ਨੂੰ ਕੈਂਸਲ ਕਰਨੀ ਪਈ ਤੇ ਜਦੋਂ ਆਪਾਂ ਰਾਈਡ ਕੈਂਸਲ ਕਰ ਦਿੱਤੀ ਇਹ ਜਿਹੜੇ ਗਰੁੱਪ ਦੇ ਇਹਨਾਂ ਦਾ ਮੇਨ ਹੈਗਾ ਰਾਨ ਐਂਡ ਰਾਨ ਹੀ ਇਜ਼ ਬੀਨ ਕਮਿੰਗ ਟੂ ਆਰ ਰਾਈਡ ਸਿੰਸ ਡੇ 1 2015 ਤੋਂ ਨਾ ਉਹਨੇ ਨਾਲ ਥੋੜੇ ਬੰਦੇ ਗਰੁੱਪ ਵਾਲੇ ਲੈ ਕੇ ਸੇਮ ਡੇ ਜਿੱਦਣ ਆਪਣੀ ਰਾਈਡ ਹੋਣੀ ਸੀਗੀ ਜਿਹੜੀ ਕੈਂਸਲ ਹੋਈ ਆ ਉਹ ਗਰੁੱਪ ਲੈ ਕੇ ਆਪਣੇ ਗਾਰਲੈਂਡ ਗੁਰਦੁਆਰੇ ਤੋਂ ਉਹਨੇ ਸਟਾਰਟ ਕੀਤੀ ਰਾਈਡ ਸਿਰਫ ਡੈਡੀਕੇਟ ਕਰਨ ਨੂੰ ਉਹਨੇ ਪੋਸਟ ਪਾਇਆ ਫੇਸਬੁੱਕ ਤੇ ਬਹੁਤ ਵਧੀਆ ਬਈ ਅੱਜ ਸਿੱਖ ਰਾਈਡਰਸ ਅਮਰੀਕਾ ਦੀ ਰਾਈਡ ਸੀਗੀ ਉਹ ਕੋਵਿਡ ਕਰਕੇ ਕੈਂਸਲ ਹੋ ਗਈ ਆ ਪਰ ਵੀ ਸਟਿਲ ਗੋਣਾ ਰਾਈਡ ਔਨ ਬਿਹਾਫ ਆਫ ਸਿੱਖ ਰਾਈਡਰਸ ਅਮਰੀਕਾ ਉਹ ਇਕੱਲੇ ਗਏ ਆ ਉਹਨਾਂ ਨੇ ਸਾਨੂੰ ਕਿਸੇ ਨੂੰ ਦੱਸਿਆ ਨਹੀਂ ਜਾ ਕੇ ਰਾਈਡ ਕੀਤੀ ਤੇ ਫਿਰ ਸਾਨੂੰ ਫੋਟੋਆਂ ਭੇਜੀਆਂ ਉਹਨਾਂ ਨੇ ਓ ਮਾਈ ਗੁੱਡਨੈਸ ਕਿੰਨੀ ਵੱਡੀ ਇਹ ਗੱਲ ਹੈ ਕਿੰਨੀ ਵੱਡੀ ਗੱਲ ਹੈ ਦੇਖੋ ਬਾਹਰ ਦੀ ਕਮਿਊਨਿਟੀ ਤੋਂ ਲੋਕੀ ਕਿੰਨੇ ਉਤਸ਼ਾਹ ਦੇ ਨਾਲ ਸਾਡੇ ਗੁਰਦੁਆਰਾ ਸਾਹਿਬ ਆ ਕੇ ਉਸ ਪਰੰਪਰਾ ਨੂੰ ਅੱਗੇ ਲੈ ਕੇ ਜਾ ਰਹੇ ਜੋ ਤੁਸੀਂ ਸਾਰਿਆਂ ਨੇ ਸ਼ੁਰੂ ਕੀਤੀ ਸੱਚੀ ਇਟਸ ਸੱਚ ਅ ਇੰਸਪਾਇਰਿੰਗ ਬਿਗਿਨਿੰਗ ਸਟੋਰੀ ਜੋ ਤੁਸੀਂ ਸਾਡੇ ਨਾਲ ਸ਼ੇਅਰ ਕੀਤੀ ਬਟ ਵੀ ਹੈਵ ਸੋ ਮਚ ਜੋ ਅਸੀਂ ਇਸ ਸਾਲ ਕਰ ਰਹੇ ਹਾਂ ਇੱਕ ਵਾਰੀ ਫਿਰ ਸਾਰਿਆਂ ਨੂੰ ਆਈ ਥਿੰਕ ਬਹੁਤ ਐਕਸਾਈਟਮੈਂਟ ਮਹਿਸੂਸ ਹੋ ਰਹੀ ਹੈ ਕਿ ਇੱਕ ਵਾਰੀ ਫਿਰ ਇਵੈਂਟਸ ਹੋ ਰਹੀਆਂ ਸੋਸ਼ਲ ਗੈਦਰਿੰਗਸ ਹੋ ਰਹੀਆਂ ਸੋ ਵੀ ਹੈਵ ਸਮ ਕਮਿੰਗ ਅਪ ਖਾਸ ਕਰਕੇ ਟੈਕਸਿਸ ਦੇ ਵਿੱਚ ਉਹਨਾਂ ਦੇ ਬਾਰੇ ਵੀ ਮੈਂ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੀ ਅਤੇ ਹੋਰ ਕੀ ਕੁਛ ਸਿੱਖ ਰਾਈਡਰਸ ਆਫ ਅਮਰੀਕਾ ਵੱਲੋਂ ਅਸੀਂ ਫਿਊਚਰ ਵਿੱਚ ਐਕਸਪੈਕਟ ਕਰ ਸਕਦੇ ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਸਮਾਂ ਆ ਗਿਆ ਤੁਸੀਂ ਸਾਰਿਆਂ ਨੂੰ ਬੇਨਤੀ ਹੈ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਜੁੜੇ ਰਹੋ ਸਿੱਖ ਰਾਈਡਰਸ ਆਫ ਅਮਰੀਕਾ ਦੇ ਨਾਲ ਗੱਲ ਹੋ ਰਹੀ ਹੈ ਅਤੇ ਇਹਨਾਂ ਦੇ ਆਉਣ ਵਾਲੇ ਇਵੈਂਟਸ ਬਾਰੇ ਖਾਸ ਕਰਕੇ ਟੈਕਸਿਸ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਬ੍ਰੇਕ ਤੋਂ ਉਸ ਪਾਰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਸਿੱਖ ਰਾਈਡਰਸ ਆਫ ਅਮਰੀਕਾ ਦੇ ਨਾਲ ਇੱਕ ਵਾਰੀ ਫਿਰ ਮੈਂ ਇਸ ਗਰੁੱਪ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਨਾ ਚਾਹੁੰਦੀ ਹਾਂ ਤੁਸੀਂ ਪਹਿਲੇ ਵੀ ਇੱਕ ਵਾਰੀ ਸਾਡੇ ਨਾਲ ਰੀਸੈਂਟਲੀ ਜੁੜੇ ਐਂਡ ਜੋ ਤੁਹਾਡਾ ਫਲੋਰੀਡਾ ਦਾ ਚੈਪਟਰ ਹੈ ਉਹਦੇ ਬਾਰੇ ਜਾਣਕਾਰੀ ਸਾਨੂੰ ਦਿੱਤੀ ਸਿੱਖ ਰਾਈਡਰਸ ਆਫ ਅਮਰੀਕਾ ਕੌਣ ਹਨ ਕੀ ਕੁਛ ਤੁਸੀਂ ਕੰਮ ਕਰਦੇ ਹੋ ਕੀ ਤੁਹਾਡਾ ਮਿਸ਼ਨ ਹੈਗਾ ਉਹਦੇ ਬਾਰੇ ਦੱਸਿਆ ਗੁਰਜੀਤ ਸਿੰਘ ਜੀ ਤੁਸੀਂ ਮੈਨੂੰ ਬ੍ਰੇਕ ਤੋਂ ਪਹਿਲੇ ਹੁਣੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਕਿ ਇਹ ਗਰੁੱਪ ਸ਼ੁਰੂ ਕਦੋਂ ਹੋਇਆ ਕਿਸ ਗੋਲ ਦੇ ਨਾਲ ਸ਼ੁਰੂ ਹੋਇਆ ਅਤੇ ਕਿਸ ਤਰ੍ਹਾਂ ਤੁਸੀਂ ਉਸ ਗੋਲ ਨੂੰ ਦਿਨ ਬਰ ਦਿਨ ਅਕੰਪਲਿਸ਼ ਕਰ ਰਹੇ ਹੋ ਇਟਸ ਰੀਅਲੀ ਫੈਂਟੈਸਟਿਕ ਐਂਡ ਆਈ ਥਿੰਕ ਜਦੋਂ ਅਸੀਂ ਇਗਨੋਰੈਂਸ ਦੀ ਗੱਲ ਕਰਦੇ ਹਾਂ ਕਿ ਉਹ ਗੋਰਿਆਂ ਨੂੰ ਪਤਾ ਨਹੀਂ ਅਸੀਂ ਕੌਣ ਆ ਜਾਂ ਕਾਲਿਆਂ ਨੂੰ ਪਤਾ ਨਹੀਂ ਹੈਗਾ ਉਹ ਸਮਝਦੇ ਨਹੀਂ ਆ ਇਗਨੋਰੈਂਸ ਤਾਂ ਇੱਕ ਹੀ ਚੀਜ਼ ਦੇ ਨਾਲ ਮਿਟਾਈ ਜਾ ਸਕਦੀ ਹੈ ਕਿ ਤੁਸੀਂ ਜਾ ਕੇ ਅਵੇਅਰਨੈਸ ਪੈਦਾ ਕਰੋ ਉਨ੍ਹੀਂ ਕਮਿਊਨਿਟੀਜ਼ ਦੇ ਵਿੱਚ ਜਿੱਥੇ ਸਭ ਤੋਂ ਜ਼ਿਆਦਾ ਇਗਨੋਰੈਂਸ ਹੈਗੀ ਐਂਡ ਯੂ ਗਾਈਜ਼ ਆਰ ਡੂਇੰਗ ਦੈਟ ਐਂਡ ਦੇਖੋ ਕਿੰਨਾ ਪਿਆਰ ਤੁਹਾਨੂੰ ਰਿਟਰਨ 'ਚ ਮਿਲ ਰਿਹਾ ਹੈ ਕਿ ਤੁਸੀਂ ਪਿਆਰ ਦੇ ਰਹੇ ਹੋ ਅਤੇ ਅੱਗੇ ਉਹ ਤੁਹਾਨੂੰ ਜਿੱਦਾਂ ਕਹਿੰਦੇ ਨਾ ਓਪਨ ਆਰਮਸ ਦੇ ਨਾਲ ਵੈਲਕਮ ਕਰ ਰਹੇ ਹੈ ਤੁਹਾਡੇ ਬਾਰੇ ਸਿੱਖ ਰਹੇ ਹੈ ਤੁਹਾਡੇ ਨਾਲ ਮੋਢਾ ਦੇ ਨਾਲ ਮੋਢਾ ਮਿਲਾ ਕੇ ਇਸ ਗਰੁੱਪ ਦੀ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈ ਰਹੇ ਇਟਸ ਰੀਅਲੀ ਫੈਂਟੈਸਟਿਕ ਟੂ ਹੀਅਰ ਅਬਾਊਟ ਦੈਟ we're talking a little bit about
the Texas chapter and the Florida chapter. Raman ji, ਤੁਸੀਂ Dallas chapter ਦੇ president ਹੋ। ਮੈਂ ਚਾਹਾਂਗੀ ਥੋੜਾ ਜਿਹਾ ਸਾਨੂੰ ਤੁਸੀਂ ਦੱਸੋ because ਗੁਰਜੀਤ ਜੀ ਤਾਂ ਹੁਣ ਉਹ ਹੋਰ ਅੱਗੇ move on ਹੋ ਗਏ, he is in Florida now, in Florida ਤੇ ਅਸੀਂ last time ਵੀ ਕਾਫੀ ਗੱਲ ਕੀਤੀ ਸੀ, but ਇਸ episode ਦੇ ਵਿੱਚ I want to focus on Dallas. We have some really exciting events, but before we get to the event portion, ਅੱਜ ਦੀ date ਦੇ ਵਿੱਚ how is the Dallas chapter growing? ਕਿੰਨੇ ਕੁ ਤੁਹਾਡੇ ਮੈਂਬਰਸ ਹਨ? ਬਿਕਾਜ਼ ਵਾਂਸ ਅਗੇਨ ਅਸੀਂ ਕੁਝ ਪਿਕਚਰਾਂ ਦੇਖੀਆਂ ਸੀ, ਕਿੰਨਾ ਵੱਡਾ ਕਾਫਲਾ ਸਿੱਖਾਂ ਦਾ ਦਸਤਾਰ ਸਜਾ ਕੇ ਆਪਣੇ ਮੋਟਰ ਬਾਈਕਸ ਤੇ ਹਾਈਵੇ ਤੇ ਜਾ ਰਿਹਾ ਹੈ। ਸੋ ਅੱਜ ਦੀ ਡੇਟ ਦੇ ਵਿੱਚ ਡੈਲਸ ਚੈਪਟਰ ਦੀ ਜਾਂ ਟੈਕਸਸ ਚੈਪਟਰ ਦੀ ਕੀ ਸਥਿਤੀ ਹੈ? ਡੈਲਸ ਦੇ ਵਿੱਚ ਭੈਣ ਜੀ ਅਬਾਊਟ 25 ਰਾਈਡਰਸ ਆ ਸਾਡੇ ਨਾਲ ਜਿਹੜੇ ਪੂਰੀ ਸਪੋਰਟ ਕਰਦੇ ਆ, ਤੇ ਜਦੋਂ ਮੇਨ ਇਵੈਂਟ ਹੁੰਦੀ ਆ ਤੇ ਆਪਣੇ ਭਰਾ ਕੈਲੀਫੋਰਨੀਆ ਤੋਂ ਰਾਈਡ ਕਰਕੇ ਤਾਂ ਗੁਰਜੀਤ ਫਲੋਰੀਡਾ ਤੋਂ ਰਾਈਡ ਕਰਕੇ ਆਪਣੇ ਗਰੁੱਪਸ ਦੇ ਨਾਲ ਆਉਂਦੇ ਆ। ਤੇ ਜਿਲੇ ਗੁਰਜੀਤ 2016-17 ਦੇ ਵਿੱਚ ਫਲੋਰੀਡਾ ਮੂਵ ਹੋ ਗਿਆ ਤਾਂ ਸਾਰੀ ਰਿਸਪੌਂਸਿਬਿਲਿਟੀ ਮੇਰੇ ਉੱਤੇ ਪਾ ਗਿਆ ਕਿ ਯੂ ਹੈਵ ਟੂ ਮੈਨੇਜ ਇਟ। ਸੋ ਇਨ ਦ ਬਿਗਿਨਿੰਗ ਇਟ ਵਾਸ ਲਿਟਲ ਟਫ ਫॉर ਮੀ ਬਿਕਾਜ਼ ਮੈਨੂੰ ਵੀ ਉਹਨਾਂ ਗਰੁੱਪਾਂ ਦੇ ਵਿੱਚ ਜਾਣਾ ਪਿਆ ਤੇ ਦੇਖਣ ਨੂੰ ਕਿ ਆਪਾਂ ਕਿੱਦਾਂ ਗਰੋ ਕਰ ਸਕਦੇ ਹਾਂ। ਸਟਾਰਟਿੰਗ ਦੇ ਵਿੱਚ ਬਸ 75 to 100 ਬਾਈਕਸ ਆਉਂਦੇ ਸੀਗੇ ਤੇ ਦੈਨ ਵੀ ਸਟਾਰਟ ਗੋਇੰਗ ਟੂ ਦ ਸਮਾਲ ਕਲੱਬਸ, ਉਹਨਾਂ ਦੀਆਂ ਰਾਈਡਾਂ ਤੇ ਜਾਣਾ ਸ਼ੁਰੂ ਕਰ ਦਿੱਤਾ, ਇੰਟਰਨੈਸ਼ਨਲ ਡੇ ਰਾਈਡ ਦੇ ਉੱਤੇ ਜਾਣਾ ਸ਼ੁਰੂ ਕਰ ਦਿੱਤਾ ਟੂ ਸ਼ੋ them that we are with them, you know, we are part of them. So surprisingly in 2019 that was a big break, ਤੇ ਸਾਡੀ ਰਾਈਡ ਦੇ ਵਿੱਚ 300 plus bikes ਆਏ। Wow. That was it was shocking for everybody, even the local police department, ਕਿਉਂਕਿ ਉਹਨਾਂ ਨੇ ਰਾਈਡ escort ਕਰਨੀ ਸੀਗੀ ਤੇ ਉਹ ਵੀ ਵਰੀ ਹੋ ਗਏ ਕਿ we have less motorcycles to escort them. Oh my goodness. ਜਿਹੜੀ ਤੁਸੀਂ ਫੋਟੋ ਦੇਖੀ ਸੀ second ਤੇ third, that's from their ride. And the ride goes by the freeway. Wow. So that was one of the biggest achievement we had. ਰਮਨ ਜੀ, ਜਦੋਂ ਯੂ ਨੋ ਆਈ ਲਿਵਡ ਇਨ ਟੈਕਸਸ, ਮੈਂ ਕੁਝ ਸਾਲਾਂ ਲਈ ਆਸਟਨ ਦੇ ਵਿੱਚ ਆਪ ਰਹੀ ਹਾਂ, ਸੋ ਮੈਨੂੰ ਮੌਕਾ ਮਿਲਿਆ ਟੈਕਸਸ ਦੇ ਕਾਫੀ ਏਰੀਆਜ਼ ਨੂੰ ਵਿਜ਼ਿਟ ਕਰਨ ਦਾ, ਡੈਲਸ, ਸੈਨ ਐਂਟੋਨੀਓ, ਹਿਊਸਟਨ, ਐਲ ਪਾਸੋ ਜੋ ਕਿ ਬਿਲਕੁਲ ਹੀ ਦੂਜੇ ਪਾਸੇ ਪੈਂਦਾ ਹੈ, ਬਟ ਟੈਕਸਸ ਦੇ ਵਿੱਚ ਵੱਡੇ ਵੱਡੇ ਹਾਈਵੇਜ਼ ਹੁੰਦੇ ਹੈ, ਰਾਈਟ? ਆਈ ਵਾਂਟ ਟੂ ਸ਼ੋ ਥੀਸ ਪਿਕਚਰਸ ਅਗੈਨ ਬਿਕਾਜ਼ ਆਈ ਥਿੰਕ ਜੋ ਖਾਸ ਕਰਕੇ ਇੱਥੇ ਈਸਟ ਕੋਸਟ ਵਿੱਚ ਰਹਿਣ ਵਾਲੇ ਉਹਨਾਂ ਨੂੰ ਸ਼ਾਇਦ ਅੰਦਾਜ਼ਾ ਨਾ ਹੋਏ ਕਿ ਇਨ ਪਿਕਚਰਸ ਦੇ ਵਿੱਚ ਜਿੰਨੇ ਅਸੀਂ ਰਾਈਡਰਸ ਦੇਖ ਰਹੇ ਹਾਂ ਐਕਚੁਅਲੀ ਉਹ ਕਿੰਨੇ ਵੱਡੇ ਏਰੀਆ ਨੂੰ occupy ਕਰ ਰਹੇ, because once again Texas has these huge highways, and you can see ਕਿੰਨੇ ਪਿੱਛੇ ਦੂਰ ਤੱਕ ਇਹ ਕਾਫਲਾ ਜਾ ਰਿਹਾ ਹੈ। So how, once again, like ਅੱਜ ਦੀ ਡੇਟ ਦੇ ਵਿੱਚ you know how is the relationship that you have with the local ਤੁਹਾਡੇ elected officials, ਤੁਹਾਡੀ law enforcement, because ਅਗਰ ਕੁਝ ਸਾਲਾਂ ਪਹਿਲੇ ਇੰਨੀ ਤੁਹਾਡੀ ਅਸੀਂ ਕਹਿ ਸਕਦੇ ਹਾਂ attendance ਸੀਗੀ, they must kind of view you in a different light now, right? ਹੁਣ ਤਾਂ ਮਤਲਬ ਰਿਲੇਸ਼ਨਸ਼ਿਪ ਕੁਝ ਹੋਰ ਹੀ ਲੈਵਲ ਤੇ ਪਹੁੰਚ ਗਈ ਹੋਣੀ ਹੈ। ਸੋ ਜੋ ਤੁਹਾਡੀ ਲੋਕਲ ਕਮਿਊਨਿਟੀ ਹੈਗੀ ਉਹਨਾਂ ਦੇ ਨਾਲ ਤੁਹਾਡੀ ਕਿਸ ਤਰ੍ਹਾਂ ਦੀ ਅੱਜ ਰਿਲੇਸ਼ਨਸ਼ਿਪ ਹੈ? ਰਿਲੇਸ਼ਨਸ਼ਿਪ ਤਾਂ ਜੀ ਬਹੁਤ ਵਧੀਆ, ਪਰ ਸਭ ਤੋਂ ਵੱਡਾ ਮੇਨ ਪਾਰਟ ਇਹ ਹੈ ਕਿ ਦੇ ਨੋ ਵੀ ਆਰ ਸਿੱਖ ਐਂਡ ਵੇਅਰ ਵੀ ਬਿਲੋਂਗ, ਕਿੱਥੋਂ ਅਸੀਂ, ਸਾਡਾ ਬੈਕਗ੍ਰਾਉਂਡ ਕੀ ਆ। ਪਹਿਲਾਂ ਅਸੀਂ ਬਹੁਤ ਹੈਰਾਨ ਹੁੰਦੇ ਸੀ ਕਿ ਈਵਨ ਪੁਲਿਸ ਚੀਫ ਤੋਂ ਲੈ ਕੇ ਜੇ ਮੇਅਰ ਵੀ ਆ ਉਹ ਸਾਨੂੰ ਮਿਡਲ ਈਸਟਰਨ ਸੋਚਦੇ ਹੁੰਦੇ ਸੀ, ਸ਼ਾਇਦ ਅਸੀਂ ਮਿਡਲ ਈਸਟਰਨ ਆ। ਸੋ ਇਟ ਵਾਸ ਲਿਟਲ ਬਿਟ ਡਿਫਰੈਂਟ ਫॉर ਅਸ। ਸੋ ਹੌਲੀ ਹੌਲੀ ਕਿ ਉਹਨਾਂ ਨੂੰ ਪਤਾ ਲੱਗਣ ਲੱਗਾ, ਨਾਓ ਦੇ ਰੀਅਲੀ ਰਿਸਪੈਕਟ ਅਸ। ਈਵਨ ਇਨ ਇੱਕ ਮੈਂ ਤੁਹਾਨੂੰ ਗੱਲ ਸ਼ੇਅਰ ਕਰਨੀ ਚਾਹੁੰਦਾ ਕਿ ਜਦੋਂ 2017-18 ਵਿੱਚ ਸ਼ਾਇਦ ਤੁਸੀਂ ਵੀ ਸੁਣਿਆ ਹੋਵੇ ਕਿ ਇੱਥੇ ਹੇਟ ਕ੍ਰਾਈਮ ਹੋਇਆ ਸੀ ਡੈਲਸ ਦੇ ਵਿੱਚ, ਹੋਣਾ ਸ਼ੁਰੂ ਹੋਇਆ ਸੀ। ਹਾਂਜੀ। ਸਰਪ੍ਰਾਈਜ਼ਿੰਗਲੀ ਸਰਪ੍ਰਾਈਜ਼ਿੰਗਲੀ ਵੀ ਐਂਡ ਵੀ ਵਰ ਰੀਅਲੀ ਹੈਪੀ, ਇੱਕ ਅਮਰੀਕਨ ਲੀਜਨ ਮੋਟਰਸਾਈਕਲ ਕਲੱਬ ਦਾ ਗਰੁੱਪ ਆ, ਮੈਂਬਰ ਦਾ ਨਾਮ ਹੈਗਾ ਜੋਈ ਕੁੱਕ, ਹੀ ਇਜ਼ ਦ ਪ੍ਰੈਜ਼ੀਡੈਂਟ ਆਫ ਦ ਕਲੱਬ। ਸੋ ਉਹਨੇ ਆਪਣੇ ਵੱਲੋਂ ਗੁਰੂ ਘਰ ਜਾਣਾ ਸ਼ੁਰੂ ਕਰ ਦਿੱਤਾ ਇੱਥੇ ਕਿ ਆਪਣੇ ਬੰਦੇ ਮੋਟਰਸਾਈਕਲ ਲੈ ਕੇ ਦੇ ਪਾਰਕ ਦ ਬਾਈਕ, ਦੇ ਈਟ ਦ ਲੰਗਰ, ਦੇ ਜਸਟ ਵਾਂਟ ਟੂ ਸ਼ੋ ਦ ਕਮਿਊਨਿਟੀ ਦੈਟ ਵੀ ਆਰ ਪਾਰਟ ਆਫ ਦੈਮ, ਹੈ ਨਾ, ਕਿ ਇਹ ਸਾਡੇ ਨਾਲ ਹੀ ਆ, ਕਿ ਇਹ ਸਾਡੀਆਂ ਚੈਰਿਟੀ ਨੂੰ ਸਪੋਰਟ ਕਰਦੇ ਆ। ਸੋ ਇਟ ਫੀਲ ਯੂ ਨੋ everybody felt so good. After that, you know, it started moving along and they started hanging out with us a lot. Wow. ਫਿਰ ਸੰਦੀਪ ਧਾਰੀਵਾਲ ਦਾ ਵੀ ਤੁਸੀਂ ਸੁਣਿਆ ਹੋਣਾ, ਜਿਹੜਾ ਸ਼ਰਫ ਦੀ ਡੈਥ ਹੋਈ ਸੀ, ਉਹਦੀ 2019 ਦੇ ਵਿੱਚ ਯੂਨੀਵਰਸਿਟੀ ਦੇ ਉੱਤੇ ਅਸੀਂ ਇੱਥੋਂ ਰਾਈਡ ਕੀਤੀ ਸੀ, ਡੈਲਸ ਤੋਂ ਹਿਊਸਟਨ ਗਏ ਸੀ ਬਾਈਕਾਂ ਦੇ ਉੱਪਰ। So that was one of the other biggest achievement we had. It was a big turnaround. ਤੇ ਉੱਥੇ ਦੇ ਲੋਕਲ ਸ਼ਰਫ, ਮੇਅਰ, everybody was really happy that we are here for him. Yeah, and ਸੰਦੀਪ ਧਾਲੀਵਾਲ ਜੀ ਦੀ ਜਦੋਂ
ਮੈਮੋਰੀਅਲ ਵੀ ਹੋਇਆ ਸੀ ਜਦੋਂ ਉਹਨਾਂ ਦੀ ਫਿਊਨਰਲ ਸਰਵਿਸ ਹੋਈ ਸੀ ਯੂ ਨੋ ਆਈ ਥਿੰਕ ਸਾਨੂੰ ਸਾਰਿਆਂ ਨੂੰ ਯਾਦ ਹੋਏਗਾ ਕਿ ਪੂਰੀ ਟੈਕਸਸ ਸਟੇਟ ਨੇ ਕਿੰਨੇ ਵੱਡੇ ਲੈਵਲ 'ਤੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ ਈਵਨ ਦ ਗਵਰਨਰ ਆਫ ਟੈਕਸਸ ਐਟ ਦ ਟਾਈਮ ਮੌਜੂਦ ਸੀ ਐਂਡ ਹਿਊਸਟਨ ਦੀ ਲਾਅ ਇਨਫੋਰਸਮੈਂਟ ਵੱਲੋਂ ਕਿਸ ਤਰ੍ਹਾਂ ਉਹਨਾਂ ਨੂੰ ਇੰਨੀ ਵੱਡੀ ਲੈਵਲ ਦੀ ਰਿਸਪੈਕਟ ਦਿੱਤੀ ਗਈ ਉਹਨਾਂ ਦੇ ਪਰਿਵਾਰ ਨੂੰ ਐਂਡ ਨਾਓ ਦੇयर ਇਜ਼ ਅ ਪੋਸਟ ਆਫਿਸ ਇਨ ਹਿਜ਼ ਨੇਮ ਡੈਡੀਕੇਟਡ ਸੋ ਆਈ ਥਿੰਕ ਟੈਕਸਸ ਦੇ ਵਿੱਚ ਭਾਵੇਂ ਲੱਗਦਾ ਕਿ ਇੱਕ ਚੀਜ਼ ਬਹੁਤ ਵੱਖਰੇ ਤੌਰ 'ਤੇ ਹੈਗੀ ਬਟ ਇਟਸ ਆਲ ਕਨੈਕਟਡ ਐਂਡ ਜਿਸ ਤਰ੍ਹਾਂ ਤੁਸੀਂ ਕਿਹਾ ਮੇਨ ਜੋ ਗੋਲ ਹੈਗਾ ਉਹ ਇਹ ਚੀਜ਼ ਅੱਗੇ ਦੱਸਣਾ ਕਿ ਸਿੱਖ ਕੌਣ ਹੁੰਦੇ ਹੈ ਸਾਡੀ ਕੀ ਵੈਲਿਊਜ਼ ਹਨ ਕਿ ਅਸੀਂ ਕੀ ਲੈ ਕੇ ਇੱਕ ਸੁਸਾਇਟੀ ਦੇ ਵਿੱਚ ਕੀ ਵੈਲਿਊ ਅਸੀਂ ਐਡ ਕਰਦੇ ਹਾਂ ਕਿਸੇ ਵੀ ਸੁਸਾਇਟੀ ਦੇ ਵਿੱਚ ਉਹ ਦੱਸਿਆ ਜਾ ਰਿਹਾ ਹੈ ਇਨ ਵੱਖ-ਵੱਖ ਇਨੀਸ਼ੀਏਟਿਵਸ ਤੋਂ ਸੋ I'm so glad to hear about that. You know, you have an event coming up and I wonder ਤੁਸੀਂ ਕਿੰਨੀ attendance expect ਕਰ ਰਹੇ ਹੋ so we recently had a Sikh Day parade ਇੱਥੇ ਨਿਊਯਾਰਕ 'ਚ ਹੋ ਕੇ ਹਟੀ ਹੈ and ਜਿੰਨੀ ਗਿਣਤੀ ਦੇ ਵਿੱਚ ਲੋਕੀ ਆਏ we had a motorcycle club ਇੱਥੇ ਨਿਊਯਾਰਕ ਨਿਊ ਜਰਸੀ ਦਾ ਉੱਥੇ ਸ਼ਾਮਿਲ ਸੀਗਾ ਪਰੇਡ ਦੇ ਵਿੱਚ ਨੈਕਸਟ ਟਾਈਮ ਮੇਬੀ ਯੂ ਗਾਈਜ਼ ਕੈਨ ਡਰਾਈਵ ਅਪ ਫਰਮ ਫਲੋਰੀਡਾ ਮੌਸਮ ਵਧੀਆ ਹੁੰਦਾ ਹੈ ਨਿਊਯਾਰਕ ਦੇ ਵਿੱਚ ਅਰਾਊਂਡ ਦਿਸ ਟਾਈਮ ਬਟ ਆਈ ਵਾਂਟ ਟੂ ਲਰਨ ਆਲ ਅਬਾਊਟ ਦਿਸ ਇਵੈਂਟ ਕਿ ਕਿੰਨੀ ਕੁ ਤੁਸੀਂ ਅਟੈਂਡੈਂਸ ਐਕਸਪੈਕਟ ਕਰ ਰਹੇ ਹੋ ਐਂਡ ਅਗਰ ਲੋਕੀ ਆਉਣਾ ਚਾਹੁੰਦੇ ਆ ਹਿੱਸਾ ਲੈਣਾ ਚਾਹੁੰਦੇ ਆ ਭਾਵੇਂ ਰਾਈਡ ਦੇ ਵਿੱਚ ਜਾਂ ਜਿੱਥੇ ਤੁਸੀਂ ਫਿਨਿਸ਼ ਕਰ ਰਹੇ ਹੋ ਉਹਦੀ ਸਾਰੀ ਜਾਣਕਾਰੀ ਲਵਾਂਗੇ ਲੋਕਾਂ ਨੂੰ ਵੀ ਦੱਸਾਂਗੇ ਕਿਸ ਤਰ੍ਹਾਂ ਉਹ ਇਨਵੋਲਵ ਹੋ ਸਕਦੇ ਹੈ ਇੱਕ ਹੋਰ ਬ੍ਰੇਕ ਦਾ ਇੱਥੇ ਸਮਾਂ ਆ ਗਿਆ ਹੈ ਪਲੀਜ਼ ਗਰੁੱਪ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ ਤੁਸੀਂ ਵੀ ਕਿਤੇ ਨਾ ਜਾਓ ਸਿੱਖ ਰਾਈਡਰਸ ਆਫ ਅਮਰੀਕਾ ਦੀ ਜੋ ਡੈਲਸ ਰਾਈਡ ਹੋ ਰਹੀ ਹੈ ਇਟਸ ਅ ਚੈਰਿਟੀ ਰਾਈਡ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ ਬ੍ਰੇਕ ਤੋਂ ਉਸ ਪਾਰ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਸਾਡੇ ਨਾਲ ਜੁੜੇ ਹਨ ਲਿਟਰਲੀ ਅਮਰੀਕਾ ਦੇ 4 ਕੋਨਿਆਂ ਤੋਂ ਸਿੱਖ ਰਾਈਡਰਸ ਆਫ ਅਮਰੀਕਾ ਦੀ ਟੀਮ ਇੱਕ ਵਾਰੀ ਫਿਰ ਸਾਰਿਆਂ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੇ ਹਾਂ ਗੁਰਿੰਦਰ ਸਿੰਘ ਜੀ ਪ੍ਰੈਜ਼ੀਡੈਂਟ ਜੁਆਇਨਿੰਗ ਅਸ ਫਰਮ ਬੇਕਰਸਫੀਲਡ ਕੈਲੀਫੋਰਨੀਆ ਰਮਨ ਜੀ ਤੁਸੀਂ ਡੈਲਸ ਚੈਪਟਰ ਦੇ ਪ੍ਰੈਜ਼ੀਡੈਂਟ ਆਫ ਕੋਰਸ ਟੈਕਸਸ ਤੁਸੀਂ ਸਾਡੇ ਨਾਲ ਜੁੜੇ ਹੋਏ ਗੁਰਜੀਤ ਸਿੰਘ ਜੀ ਜੁਆਇਨਿੰਗ ਅਸ ਫਰਮ ਫਲੋਰੀਡਾ ਆਈ ਲਵ ਦ ਡਾਈਵਰਸਿਟੀ ਐਂਡ ਆਈ ਲਵ ਕਿ ਸਾਡੀ ਕਮਿਊਨਿਟੀ ਦੀ ਗਿਣਤੀ ਭਾਵੇਂ ਛੋਟੀ ਹੋਏ ਬਟ ਇੰਪੈਕਟ ਕਿੰਨਾ ਵੱਡਾ ਹੈ ਰਾਈਟ ਅਸੀਂ ਭਾਵੇਂ ਕਿਸੇ ਸ਼ਹਿਰ ਦੇ ਵਿੱਚ ਸਾਡੇ 5 ਜਾਣੇ ਹੋਣ ਜਾਂ 50 ਜਾਣੇ ਹੋਣ ਅਸੀਂ ਕੁਛ ਨਾ ਕੁਛ ਕਰ ਹੀ ਲੈਂਦੇ ਹਾਂ ਤਾਂ ਕਿ ਲੋਕਲ ਕਮਿਊਨਿਟੀ ਨੂੰ ਪਤਾ ਹੋਏ ਸਿੱਖ ਕੌਣ ਹੁੰਦੇ ਹਨ ਯੂ ਗਾਈਜ਼ ਆਰ ਡੂਇੰਗ ਐਗਜ਼ੈਕਟਲੀ ਦੈਟ ਸਿੱਖ ਰਾਈਡਰਸ ਅਮਰੀਕਾ ਮੋਟਰਸਾਈਕਲ ਕਲੱਬ ਜੋ ਕਿ ਗੁਰਿੰਦਰ ਜੀ ਤੁਸੀਂ ਤੇ ਗੁਰਜੀਤ ਜੀ ਨੇ 2012 ਦੇ ਵਿੱਚ ਸ਼ੁਰੂ ਕੀਤਾ ਅੱਜ ਕਿੰਨੀ ਵੱਡੀ ਸੇਵਾਵਾਂ ਨਿਭਾ ਰਿਹਾ ਇਨਫੈਕਟ ਯੂ ਹੈਵ ਅ ਚੈਰਿਟੀ ਰਾਈਡ ਐਂਡ ਯੂ ਨੋ ਸਿੱਖਾਂ ਨੇ ਓਵਰਆਲ ਕੋਵਿਡ ਦੇ ਦੌਰਾਨ ਆਪਦੀ ਆਈਡੈਂਟਿਟੀ ਨੂੰ ਬਹੁਤ ਬੁਲੰਦ ਕੀਤਾ ਇਸ ਮੁਲਕ ਦੇ ਵਿੱਚ ਵਰਲਡ ਵਾਈਡ ਸਾਡੀ ਤਾਂ ਜਿੱਦਾਂ ਕਹਿੰਦੇ ਨਾ ਸੇਵਾ ਇੱਕ ਇਨਗ੍ਰੇਨਡ ਵੈਲਿਊ ਹੁੰਦੀ ਹੈ ਹਰ ਇੱਕ ਸਿੱਖ ਸ਼ੁਰੂ ਤੋਂ ਹੀ ਸੇਵਾ ਲੈ ਕੇ ਅੱਗੇ ਵੱਧਦਾ ਹੈ ਕਿ ਅਸੀਂ ਸੇਵਾ ਕਰਨੀ ਹੈ ਕਿਸੇ ਵੀ ਹਾਲ ਦੇ ਵਿੱਚ ਕਿਸੇ ਵੀ ਸਿਚੁਏਸ਼ਨ ਦੇ ਵਿੱਚ ਹੋਏ ਬਟ ਕੋਵਿਡ ਦੇ ਵਿੱਚ ਪੂਰੀ ਦੁਨੀਆ ਨੇ ਇਸ ਚੀਜ਼ ਨੂੰ ਰੈਕਗਨਾਈਜ਼ ਕੀਤਾ ਐਂਡ ਯੂ ਗਾਈਜ਼ ਵਰ ਪਾਰਟ ਆਫ ਦੈਟ ਸਿੱਖ ਰਾਈਡਰਸ ਅਮਰੀਕਾ ਨੇ ਬਹੁਤ ਕੋਵਿਡ ਦੇ ਵਿੱਚ ਸੇਵਾਵਾਂ ਨਿਭਾਈਆਂ ਰਮਨ ਜੀ ਤੁਸੀਂ ਡੈਲਸ ਚੈਪਟਰ ਦੀ ਥੋੜ੍ਹੀ ਜਿਹੀ ਸਾਨੂੰ ਜਾਣਕਾਰੀ ਦੇ ਰਹੇ ਸੀ ਬਟ ਮੈਂ ਚਾਹਾਂਗੀ ਜੋ ਤੁਹਾਡੀ ਆਉਣ ਵਾਲੀ ਇਵੈਂਟ ਹੈ 30 ਅਪ੍ਰੈਲ ਨੂੰ ਉਹਦੇ ਬਾਰੇ ਵੀ ਦੱਸੋ ਅਤੇ ਖਾਸ ਕਰਕੇ ਕੋਵਿਡ ਦੇ ਵਿੱਚ ਕਿਸ ਤਰ੍ਹਾਂ ਦੀ ਯੂ ਨੋ ਚੈਰਿਟੀ ਔਰ ਕਿਸ ਤਰ੍ਹਾਂ ਦੀ ਡੋਨੇਸ਼ਨਸ ਕਿਸ ਤਰ੍ਹਾਂ ਦੀ ਸਰਵਿਸਿਜ਼ ਸਿੱਖ ਰਾਈਡਰਸ ਆਫ ਅਮਰੀਕਾ ਵੱਲੋਂ ਪ੍ਰੋਵਾਈਡ ਕੀਤੀਆਂ ਗਈਆਂ ਹਾਂਜੀ ਭੈਣ ਜੀ ਜਦੋਂ 2020 ਦੇ ਵਿੱਚ ਇਹਨਾਂ ਸਾਡੀਆਂ ਰਾਈਡਾਂ ਕੈਂਸਲ ਹੋਣੀਆਂ ਸ਼ੁਰੂ ਹੋ ਗਈਆਂ ਕਿਉਂਕਿ ਪੁਲਿਸ ਵਾਲੇ ਐਸਕੌਰਟ ਨਹੀਂ ਕਰ ਸਕੇ ਐਂਡ ਆਫਟਰ ਵੀ ਕੈਂਸਲ ਦਾ ਰਾਈਡ ਫਿਰ ਅਸੀਂ ਸੋਚ ਰਹੇ ਸੀ ਕਿ ਕੀ ਕਰ ਸਕਦੇ ਹਾਂ ਕਮਿਊਨਿਟੀ ਦੇ ਲਈ ਆਫਟਰ ਆਲ ਵੀ ਡੂ ਅ ਕਮਿਊਨਿਟੀ ਚੈਰਿਟੀ ਸੋ ਅਸੀਂ ਡਿਸਾਈਡ ਕੀਤਾ ਕਿ ਲੋਕਲ ਪਾਰਕਲੈਂਡ ਹਸਪੀਟਲ ਆ ਤੇ ਅਸੀਂ ਉੱਥੇ 15,000 ਮੀਲਸ ਪ੍ਰੋਵਾਈਡ ਕੀਤਾ ਉਹਨਾਂ ਨੂੰ ਦ ਫਰੰਟ ਲਾਈਨ ਵਰਕਰਸ ਐਂਡ ਪਲੱਸ ਗੁਰਿੰਦਰ ਭਾਜੀ ਉਹਨਾਂ ਨੇ ਕੈਲੀਫੋਰਨੀਆ ਤੇ ਫੇਸ ਸ਼ੀਲਡਾਂ ਇਹਨਾਂ ਦੇ ਆਪ ਗੁਰੂ ਘਰ ਦੇ ਵਿੱਚ ਹੈਂਡਮੇਡ ਬਣਾਈਆਂ ਉਹ ਇਹਨਾਂ ਨੇ ਇੱਥੇ ਟੈਕਸਸ ਪਹੁੰਚਾਈਆਂ ਸੋ ਵੀ ਡਿਲੀਵਰ ਦੋਜ਼ during those time and in between police department even the local schools whoever was in need ਅਸੀਂ ਉਹਨਾਂ ਨੂੰ sanitizer N95 mask ਉਹ ਅਸੀਂ ਪ੍ਰੋਵਾਈਡ ਕਰਦੇ ਰਹੇ ਕਿ ਉਹਦੇ ਨਾਲ ਅਸੀਂ ਕਮਿਊਨਿਟੀ ਦੇ ਵਿੱਚ ਰਹੀਏ ਕਿ ਉਹਨਾਂ ਨੂੰ ਦੱਸ ਸਕੀਏ ਕਿ ਅਸੀਂ we are still here
we're here to support you guys in the tough time. जी. And talking about support and community, ਤੁਹਾਡੀ ਆਉਣ ਵਾਲੀ ਇੱਕ ride ਹੋ ਰਹੀ ਹੈ on Saturday, April 30th, and we're also excited. ਜੋ ਤੁਹਾਡੀ Florida ਵਾਲੀ ride ਸੀਗੀ, we shared some coverage of that Jus Punjabi the viewers ਦੇ ਨਾਲ, but this event, I mean, because you know Texas is so active, ਇਹਦੇ ਬਾਰੇ ਸਾਨੂੰ ਜਾਣਕਾਰੀ ਦਿਵੋ and ਕੀ ਅਸੀਂ expect ਕਰ ਸਕਦੇ ਹਾਂ. I even have a flyer that we can share on screen. Raman ji, ਇਸ event ਬਾਰੇ please ਸਾਨੂੰ ਦੱਸਿਓ. Again, like everybody said, Texas is really big, so ride have to be big. Yes, so everything's bigger in Texas. Everything's bigger in Texas. So we are estimating around 400 to 500 riders at the ride, and everybody's really excited. ਸਾਰਿਆਂ ਨੂੰ ਬਹੁਤ ਚਾਅ ਚੜਿਆ ਹੋਇਆ ਕਿਉਂਕਿ 2 ਸਾਲ ਹੋ ਗਏ ਸੀਗੇ ਰਾਈਡ ਕੀਤੀ ਨੂੰ, ਤੇ ਜਿੰਨੇ ਵੀ ਕਲੱਬਾਂ ਦੇ ਪ੍ਰੈਜ਼ੀਡੈਂਟ ਹੈਗੇ ਆ, they are very excited that we are coming back with the ride. And the good thing is it's in the main DFW suburban area ਦੇ ਵਿੱਚ ਹੋ ਰਿਹਾ, close to the airport side, so which is really good. And ਰਾਈਡ ਸਾਡੀ 9 ਵਜੇ ਰਜਿਸਟ੍ਰੇਸ਼ਨ ਸ਼ੁਰੂ ਹੋਊਗੀ ਤੇ 11:30 ਵਜੇ ਰਾਈਡ ਜਾ ਰਹੀ ਹੈ, ਤੇ around half an hour to 45 minutes ਲੱਗਦੇ ਆ ਕਿ ਰਾਈਡ ਫਿਨਿਸ਼ ਕਰਨ ਨੂੰ. After that we have a cultural dance, we will do the presentation, and we will have lunch for everybody. Wonderful. And then we will do a check presentation. Wonderful. ਇੱਕ ਵਾਰੀ ਫਿਰ ਸਕਰੀਨ ਤੇ ਲਿਖੀ ਹੋਈ ਇਨਫੋਰਮੇਸ਼ਨ ਤੁਸੀਂ ਸਾਰੀ ਨੋਟ ਕਰ ਲਓ. ਰਾਈਡ ਸ਼ੁਰੂ ਹੁੰਦੀ ਹੈ at the Cycle Gear in Bedford, Texas, ਸਵੇਰੇ 9 ਵਜੇ ਤੋਂ ਲੈ ਕੇ, and ਕੰਪਲੀਟ ਹੁੰਦੀ ਹੈ. ਤੁਸੀਂ ਰਜਿਸਟਰ ਕਿੱਦਾਂ ਕਰਨਾ, ਅਗਰ ਤੁਸੀਂ ਬਾਈਕ ਆਪਣਾ ਲੈ ਕੇ ਨਾਲ ਰਾਈਡ ਕਰਨੀ ਹੈ, ਤੁਸੀਂ ਉਹ ਵੀ ਜਾਣਕਾਰੀ ਸਕਰੀਨ ਤੇ ਵੇਖ ਸਕਦੇ ਹੋ. ਨਾਸ਼ਤੇ ਦਾ ਪ੍ਰਬੰਧ ਹੋਏਗਾ, ਲੰਚ ਦਾ ਪ੍ਰਬੰਧ ਹੋਏਗਾ, ਤੇ ਕੁਝ ਸੱਭਿਆਚਾਰਕ ਉਹਦੇ ਵਿੱਚ ਐਕਟੀਵਿਟੀਜ਼ ਵੀ ਤੁਸੀਂ ਵੇਖ ਸਕਦੇ ਹੋ. ਆਫ ਕੋਰਸ ਮੋਸਟ ਇੰਪੋਰਟੈਂਟਲੀ ਸਕਰੀਨ ਤੇ ਲਿਖੇ ਹੋਏ ਨੰਬਰਸ ਜ਼ਰੂਰ ਨੋਟ ਕਰ ਲਓ, ਖਾਸ ਕਰਕੇ ਰਮਨ ਜੀ ਦਾ ਨੰਬਰ 8186873706, ਗੁਰਜੀਤ ਸਿੰਘ ਜੀ ਤੇ ਉਦੇ ਸਿੰਘ ਜੀ ਦੀ ਵੀ ਨੰਬਰਸ ਸਕਰੀਨ ਤੇ ਲਿਖੇ ਹੋਏ ਹੈ. ਐਂਡ ਆਫ ਕੋਰਸ ਅਗਰ ਤੁਸੀਂ ਰਾਈਡ ਲਈ ਐਡਵਾਂਸ ਦੇ ਵਿੱਚ ਰਜਿਸਟਰ ਕਰਨਾ ਚਾਹੁੰਦੇ ਹੋ, www.sroafundraiser.com ਤੇ ਜਾ ਕੇ ਤੁਸੀਂ ਰਜਿਸਟਰ ਕਰ ਸਕਦੇ ਹੋ, ਜਾਂ ਸਿੱਖ ਰਾਈਡਰਸ ਆਫ ਅਮਰੀਕਾ ਫੇਸਬੁੱਕ ਪੇਜ ਤੇ. once again that's sroafundraiser.com ਤੇ ਸਾਰੀ ਰਜਿਸਟ੍ਰੇਸ਼ਨ ਹੈਗੀ. And look at all of the fun activities. This is such a typical Texas thing that raffle ਦੇ ਵਿੱਚ ਤੁਹਾਨੂੰ ਬੰਦੂਕ ਵੀ ਮਿਲ ਸਕਦੀ ਹੈ. You know, ਕਦੀ ਕਵਾਰ America is such a big country, ਸਾਨੂੰ ਦੇਖ ਕੇ funny ਥੋੜਾ ਜਿਹਾ ਲੱਗਦਾ, ਅਜੀਬ ਵੀ ਲੱਗਦਾ ਕਿ ਕਿਸੇ event ਦੇ ਵਿੱਚ ਇੱਕ ਬੰਦੂਕ ਨੂੰ raffle ਦੇ ਵਿੱਚ ਦਿੱਤਾ ਜਾਏਗਾ. But that's the culture in Texas, right? Live music, motorcycles, guns. And at the end of the day, you know, ਜੋ ਸਾਡੀ ਸਿੱਖ ਕਮਿਊਨਿਟੀ ਦੇ ਵਿੱਚ ਇਨ ਚੀਜ਼ਾਂ ਦਾ ਲਗਾਵ ਹੈ ਜਾਂ ਪੈਰਲਲਸ ਹਨ, ਸਾਨੂੰ ਉਹ ਚੀਜ਼ਾਂ ਦਿਖਾਉਣੀ ਚਾਹੀਦੀਆਂ ਲੋਕਲ ਕਮਿਊਨਿਟੀ ਨੂੰ ਕਿ ਅਸੀਂ ਵੀ ਇਨ ਚੀਜ਼ਾਂ ਦਾ ਸ਼ੌਕ ਰੱਖਦੇ ਹਾਂ, ਇਹਨਾਂ ਦੇ ਵਿੱਚ ਹਿੱਸਾ ਲੈਂਦੇ ਹਾਂ, ਕਿਉਂ ਨਹੀਂ. ਸੋ ਇਟਸ ਰੀਅਲੀ ਗ੍ਰੇਟ ਦੈਟ ਯੂ ਆਰ ਡੂਇੰਗ ਦੈਟ. ਗੁਰਿੰਦਰ ਸਿੰਘ ਜੀ, ਇਸ ਪ੍ਰੋਗਰਾਮ ਬਾਰੇ ਮੈਂ ਚਾਹਾਂਗੀ ਥੋੜ੍ਹਾ ਜਿਹਾ ਤੁਸੀਂ ਵੀ ਸਾਨੂੰ ਦੱਸੋ, ਬਿਕਾਜ਼ ਯੂ ਆਰ ਗੋਇੰ ਟੂ ਟਾਕ ਅ ਲਿਟਲ ਬਿਟ ਅਬਾਊਟ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਇਵੈਂਟਸ ਅਸੀਂ ਵੇਖ ਸਕਦੇ ਹਾਂ. ਐਂਡ ਐਜ਼ ਦ ਪ੍ਰੈਜ਼ੀਡੈਂਟ ਐਂਡ ਯੂ ਨੋ ਓਰੀਜਨਲੀ ਤੁਸੀਂ ਵੀ ਸ਼ੁਰੂਆਤ ਦੇ ਵਿੱਚ ਇਨਵੋਲਵ ਸੀਗੇ ਇਸ ਕਲੱਬ ਦੇ ਵਿੱਚ, ਇਸ ਸੰਸਥਾ ਦੀ ਸ਼ੁਰੂਆਤ ਦੇ ਵਿੱਚ. So tell us a little bit about what's coming up. ਹਾਂਜੀ, ਪਹਿਲਾਂ ਤੇ ਸ਼ੁਰੂ ਚ ਮੈਂ ਥੋੜਾ ਐਡ ਆਨ ਕਰਨਾ ਚਾਹੁੰਦਾ. ਵਨ, ਆਈ ਐਮ ਵੈਰੀ ਪ੍ਰਾਊਡ ਆਫ ਰਮਨ ਐਂਡ ਗੁਰਜੀਤ. ਇਹਨਾਂ ਨੇ ਸਿੱਖ ਰਾਈਡਰ ਨੂੰ ਨਾ ਕੇ ਜਸਟ ਐਸਟੈਬਲਿਸ਼ ਕੀਤਾ ਡੈਲਸ ਟੈਕਸਸ ਦੇ ਵਿੱਚ. ਜਿਹੜੀਆਂ ਸਾਡੀਆਂ ਗਾਈਡਲਾਈਨਸ ਆ, ਜਿਨ੍ਹਾਂ ਪਿਲਰਸ ਦੇ ਉੱਤੇ ਅਸੀਂ, ਜਿਹੜੀ ਫਾਊਂਡੇਸ਼ਨ ਦੇ ਉੱਤੇ ਅਸੀਂ ਬਿਲਡਿੰਗ ਖੜੀ ਕਰਨਾ ਚਾਹੁੰਦੇ ਸੀ, ਕਿਉਂਕਿ ਸਾਡੀਆਂ ਗਾਈਡਲਾਈਨਸ ਕਾਫੀ ਮਤਲਬ ਸਟ੍ਰਿਕਟ ਨਹੀਂ, ਪਰ ਸਟ੍ਰਿਕਟ ਇਨ ਵੇ ਆ. ਇਨ ਵੇ ਇਸ ਕਰਕੇ ਆ ਵੀ ਅਸੀਂ, ਸਾਡਾ ਜਿਹੜਾ ਗਰੁੱਪ ਆ ਉਹਦੇ ਮਿਸ਼ਨ ਦੀ ਜਿਹੜੀ ਮਿਸ਼ਨ ਸਟੇਟਮੈਂਟ ਆ ਉਹਦੇ ਤੇ ਪਹਿਰਾ ਦੇਣ ਲਈ ਦੇ ਡਿਡ ਐਨ ਐਕਸਲੈਂਟ ਜੌਬ. ਤੇ ਜਿਵੇਂ ਅਸੀਂ ਫਿਊਚਰ, ਤੁਸੀਂ ਇਹਨਾਂ ਨੇ ਹੁਣ ਡੈਲਸ ਇਵੈਂਟ ਸਾਡਾ 8ਵਾਂ ਸਾਲ ਐਰਕੀ ਇਵੈਂਟ ਹੋਣਾ ਉੱਥੇ. ਐਵਰੀ ਈਅਰ ਜਿਹੜੀ ਉੱਥੇ ਨੌਨ ਸਿੱਖਾਂ ਦੀ ਪਾਪੂਲੇਸ਼ਨ ਆ, ਸਾਡੇ ਗਰੁੱਪ ਦਾ ਇੱਕ ਮਿਸ਼ਨ ਸੀਗਾ ਵੀ ਅਸੀਂ ਨੌਨ ਸਿੱਖ ਲੋਕਾਂ ਨੂੰ ਸਾਡੇ ਇਵੈਂਟ ਤੇ ਜਾਣਾ ਇਨਵਾਈਟ ਕਰਨਾ. ਸੋ ਜੇ ਸਾਡੇ ਇਵੈਂਟ ਤੇ 300+ ਮੋਟਰਸਾਈਕਲ ਹੋਣਗੇ ਐਰਕੀ,
ਤੇ ਉਹਦੇ ਵਿੱਚੋਂ ਜ਼ਿਆਦਾ ਮੋਟਰਸਾਈਕਲ ਨੌਨ ਸਿੱਖਾਂ ਦੇ ਹੋਣਗੇ, ਜਿਹਦੇ 'ਚ ਉਹ ਜ਼ਿਆਦਾ ਪ੍ਰਾਊਡ ਵਾਲੀ ਗੱਲ ਆ ਕਿ ਜੇ 300 ਦੇ ਵਿੱਚੋਂ ਅਸੀਂ ਸਿਰਫ 10% ਬਾਈਕ ਹੀ ਆਪਣੇ ਗਰੁੱਪ ਮੈਂਬਰਾਂ ਦੇ ਜਾਂ ਸਾਡੇ ਮੁੰਡਿਆਂ ਦੇ ਹੋਣੇ ਆ, ਬਾਕੀ 90% ਦੇ ਨੇੜੇ ਜਿਹੜੇ ਰਾਈਡਰਸ ਆ ਉਹ ਨੌਨ ਸਿੱਖ ਕਮਿਊਨਿਟੀ ਤੋਂ ਆਉਣੇ ਆ। ਸੋ ਦੈਟ ਇਜ਼ ਆਰ ਮਿਸ਼ਨ ਫਰਮ ਡੇ 1 ਵੀ ਅਸੀਂ ਕਿਉਂਕਿ ਤੁਹਾਨੂੰ ਪਤਾ ਇਟਸ ਵੈਰੀ ਹਾਰਡ ਟੂ ਹੈਵ ਪੰਜਾਬੀ ਜਾਂ ਸਿੱਖ ਕਮਿਊਨਿਟੀ ਨੂੰ ਬਹੁਤ ਜ਼ਿਆਦਾ ਲਾਰਜ ਨੰਬਰ 'ਚ ਇਕੱਠੇ ਕੰਮ ਕਰਨ ਦੀ ਆਦਤ ਨਹੀਂ ਗੀ, ਬਟ ਇਹਨਾਂ ਨੇ ਬਹੁਤ ਵਧੀਆ ਸੋ ਫਾਰ ਸਾਡੇ ਸਾਰੇ ਗਰੁੱਪ ਨੂੰ ਇਹਦੀ ਥੈਂਕਸ ਆ, ਕਿਉਂਕਿ ਸਾਰੇ ਹੀ ਐਜ਼ ਅ ਟੀਮ ਕੰਮ ਕਰਦੇ ਆ, ਕਿਉਂਕਿ ਤੁਹਾਨੂੰ ਪਤਾ ਆਪਣੇ ਕਲਚਰ ਦੇ ਵਿੱਚ ਕਿਤੇ ਨਾ ਕਿਤੇ ਵੀ ਵਾਂਟ ਟੂ ਹੀਅਰ ਆਈ, ਤੇ ਸਾਡੇ ਗਰੁੱਪ ਦੇ ਵਿੱਚ ਫਰਮ ਡੇ 1 ਇੱਕ ਮਿਸ਼ਨ ਆ ਵੀ ਆਈ ਨਹੀਂ ਗੀ, ਵੀ ਆ ਅਸੀਂ ਇਕੱਠੇ ਆ ਤੇ ਸਾਡਾ ਗਰੁੱਪ ਦਾ ਇੱਕ ਮਿਸ਼ਨ ਆ, ਅਸੀਂ ਉਹਨੂੰ ਅੱਗੇ ਲੈ ਕੇ ਜਾਣਾ। ਸੋ ਐਜ਼ ਲੌਂਗ ਐਜ਼ ਸਾਡੇ ਗਰੁੱਪ ਦੇ ਮਿਸ਼ਨ ਨੂੰ ਅਸੀਂ ਅੱਗੇ ਲੈ ਕੇ ਜਾਂਦੇ ਆ, ਉਹਦੇ ਵਿੱਚ ਅਸੀਂ ਇੰਡੀਵਿਜੂਅਲ ਤੌਰ ਤੇ ਸਾਰੇ ਛੋਟੇ ਤੇ ਪਿੱਛੇ ਰਹਿ ਜਾਂਦੇ ਆ, ਸਾਡਾ ਮਿਸ਼ਨ ਅੱਗੇ ਹੋ ਜਾਂਦਾ ਤੇ ਅਸੀਂ ਮਿਸ਼ਨ ਨੂੰ ਅੱਗੇ ਰੱਖ ਕੇ ਹੀ ਕੰਮ ਕਰਨਾ ਚਾਹੁੰਦੇ ਆ। ਇਵੇਂ ਹੀ ਜਿਵੇਂ ਫਿਊਚਰ ਦੇ ਵਿੱਚ ਬਹੁਤ ਸਿਟੀਜ਼ ਤੋਂ ਸਾਨੂੰ ਕਾਲਸ ਆਉਂਦੀਆਂ ਬਿਕਾਜ਼ ਉਹ ਸਾਡੇ ਮੈਂਬਰ ਬਣਨਾ ਚਾਹੁੰਦੇ ਆ, ਬਟ ਇੱਕ ਤੇ ਸਾਨੂੰ ਜਿੰਨੇ ਚਿਰ ਹਰ ਸਿਟੀ ਦੇ ਵਿੱਚ ਜਾਂ ਸਟੇਟ ਦੇ ਵਿੱਚ ਲੀਡ ਕਰਨ ਵਾਲਾ ਬੰਦਾ ਸਾਡਾ ਟਰਸਟ ਵਰਦੀ ਨਾ ਹੋਵੇ, ਜਾਂ ਸਾਨੂੰ ਲੱਗਦਾ ਵੀ ਸਾਡੇ ਪੈਰਾਮੀਟਰ ਤੇ ਉਹ ਪੂਰਾ ਨਹੀਂ ਉਤਰੂਗਾ, ਸਾਡੇ ਮਿਸ਼ਨ ਨੂੰ ਸਾਡੇ ਤਰੀਕੇ ਨਾਲ ਅੱਗੇ ਲੈ ਕੇ ਨਹੀਂ ਜਾ ਸਕਦਾ, ਤੇ ਅਸੀਂ ਰਿਫਿਊਜ਼ ਕਰ ਦਿੰਦੇ ਆ ਨਵੇਂ ਮੈਂਬਰ ਬਣਾਉਣ ਤੋਂ, ਬਟ ਅਸੀਂ ਓਪਨ ਆ ਮੈਂਬਰਸ਼ਿਪ ਲਈ, ਬਟ ਐਜ਼ ਲੌਂਗ ਐਜ਼ ਸਮਬਡੀ ਕਮਿਟਡ ਆ। ਕਿਉਂਕਿ ਹਰ ਇੱਕ ਸਿਟੀ ਦੇ ਵਿੱਚ ਘੱਟ ਤੋਂ ਘੱਟ ਤੁਹਾਨੂੰ 4 ਤੋਂ 5 ਲੋਕ ਤੇ ਉਹ ਚਾਹੀਦੇ ਨੇ ਜਿਹੜੇ ਆਪਣੇ ਬਿਜ਼ੀ ਲਾਈਫ ਚੋਂ, ਆਪਣੀ ਫੈਮਿਲੀ ਚੋਂ, ਆਪਣੇ ਬੱਚਿਆਂ ਚੋਂ ਟਾਈਮ ਕੱਢ ਕੇ ਡੋਨੇਟ ਕਰ ਸਕਣ। ਟਾਈਮ ਇਜ਼ ਦ ਬਿਗੇਸਟ ਡੋਨੇਸ਼ਨ, ਤੇ ਉਹਦੇ ਬਾਅਦ ਉਹ ਮਿਸ਼ਨ ਨੂੰ ਸਮਝਣ ਤੇ ਬਾਕੀ ਜਿਹੜੇ ਹੋਰ ਕਮਿਊਨਿਟੀ ਮੈਂਬਰ ਵੀ ਇਹਦੇ ਮੈਂਬਰ ਬਣਦੇ ਆ ਉਹਨਾਂ ਨੂੰ ਮਿਸ਼ਨ ਦੇ ਅਕੋਰਡਿੰਗਲੀ ਐਜੂਕੇਟ ਕਰਕੇ ਅੱਗੇ ਲੈ ਕੇ ਜਾਣ। ਸੋ ਕਈ ਵਾਰੀ ਕਈ ਲੋਕ ਅਪਸੈਟ ਵੀ ਹੁੰਦੇ ਆ ਬਿਕਾਜ਼ ਉਹ ਕਾਲ ਕਰਦੇ ਆ ਦੇ ਜਸਟ ਵਾਂਟ ਆਰ ਪੈਚਸ ਤੇ ਜਾਂ ਜੈਕਟ ਮੰਗਦੇ ਆ, but it's not about patches, it's about the mission, and they have to earn the patches and earn the respect to wear the jacket, because ਇਹਦੇ ਪਿੱਛੇ 10 ਸਾਲ ਤੋਂ ਜਿੰਨੇ ਲੋਕ ਕੰਮ ਕਰ ਰਹੇ ਆ ਬਹੁਤ ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਤੇ ਅਸੀਂ ਇਹ ਨਹੀਂ ਚਾਹੁੰਦੇ ਵੀ ਮੋਸਟਲੀ ਜਿਵੇਂ ਤੁਸੀਂ ਕਿਹਾ ਵੀ ਸਿੱਖ ਪਰੇਡ ਹੋਈ ਨਿਊਯਾਰਕ ਚ ਤੇ ਉੱਥੇ ਕੋਈ ਲੋਕਲ ਸਿੱਖ ਕਲੱਬ ਸੀਗਾ। ਫਰਮ ਡੇ 1 ਆਰ ਮਿਸ਼ਨ ਇਜ਼ ਅਸੀਂ ਗੁਰਦੁਆਰੇ ਵਿੱਚ ਤੇ ਸਿੱਖ ਕੋ ਜਿੱਥੇ ਇਕੱਲਾ ਸਿੱਖਾਂ ਦਾ ਇਵੈਂਟ ਹੋਵੇ ਉਹਦੇ ਚ ਪਾਰਟਿਸਿਪੇਟ ਨਹੀਂ ਕਰਦੇ, ਬਿਕਾਜ਼ ਆਰ ਮਿਸ਼ਨ ਇਜ਼ ਟੂ ਐਜੂਕੇਟ ਨੌਨ ਸਿੱਖਸ ਜੀ। ਤੇ ਜਿੱਥੇ ਜਿਵੇਂ ਨਗਰ ਕੀਰਤਨ ਉੱਥੇ ਸਾਰੇ ਮੋਸਟਲੀ ਆਪਣੇ ਹੀ ਕਮਿਊਨਿਟੀ ਹੁੰਦੀ ਹੈ, ਸੋ ਵੀ ਵਿਲ ਇਨਵੈਸਟ ਆਰ ਟਾਈਮ ਐਂਡ ਆਰ ਐਨਰਜੀ ਤੇ ਐਜੂਕੇਟ ਅਸੀਂ ਕਿਸੇ ਨੂੰ ਨਹੀਂ ਕਰਾਂਗੇ। ਸੋ ਅਸੀਂ ਉਸ ਚੀਜ਼ ਤੇ ਲਾਇਆ ਹੋਇਆ ਵੀ ਨਹੀਂ, ਅਸੀਂ ਮੋਸਟਲੀ ਨੌਨ ਸਿੱਖ ਇਵੈਂਟਸ ਤੇ ਜਾਣਾ ਤੇ ਨੌਨ ਸਿੱਖ ਲੋਕਾਂ ਨੂੰ ਹੀ ਐਜੂਕੇਟ ਕਰਨਾ। That is our biggest mission. That is so commendable. ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ, and I'm so glad ਕਿ ਤੁਸੀਂ ਇਸ ਚੀਜ਼ ਨੂੰ ਕਲੈਰੀਫਾਈ ਕੀਤਾ ਇੱਥੇ, ਬਿਕਾਜ਼ ਕਦੀ ਕਵਾਰ ਹੁੰਦਾ ਹੈ ਲੋਕਾਂ ਦੇ ਵਿੱਚ ਬਹੁਤ ਐਕਸਾਈਟਮੈਂਟ, ਇਹ ਚੰਗੀ ਚੀਜ਼ ਹੈ, ਇਟਸ ਅ ਪੋਜ਼ਿਟਿਵ ਥਿੰਗ, ਉਹ ਇਨਵੋਲਵ ਹੋਣਾ ਚਾਹੁੰਦੇ ਹੈ, ਬਟ ਇੱਥੇ ਜੋ ਗੋਲ ਹੈ ਇਟਸ ਅਬਾਊਟ ਕੁਆਲਿਟੀ ਨਾਟ ਕੁਆਂਟਿਟੀ। ਇਟਸ ਨਾਟ ਜਸਟ ਕਿ ਵੱਡੀ ਗਿਣਤੀ ਹੋਏ, ਬਟ ਜੋ ਮਿਸ਼ਨ ਹੈਗਾ ਜਿਹਦੀ ਇੰਨੀ ਇੰਪੋਰਟੈਂਸ ਹੈ ਉਹਦੇ ਨਾਲ ਲਗਾਵ ਹੋਏ ਮੈਂਬਰਸ ਦਾ, ਉਹਦੇ ਨਾਲ ਡੈਡੀਕੇਸ਼ਨ ਹੋਏ, ਐਂਡ ਆਮ ਸੋ ਗਲੈਡ ਕਿ ਤੁਸੀਂ ਇਸ ਚੀਜ਼ ਬਾਰੇ ਦੱਸਿਆ। ਆਈ ਵਾਸ ਗੋਇੰ ਟੂ ਆਸਕ ਯੂ, ਅਗਰ ਕੋਈ ਤੁਹਾਡੇ ਇਸ ਕਲੱਬ ਦਾ ਹਿੱਸਾ ਬਣਨਾ ਚਾਹੁੰਦਾ ਹੈ ਜਾਂ ਜਿਸ ਤਰ੍ਹਾਂ ਤੁਸੀਂ ਕਹਿ ਵੀ ਚੁੱਕੇ ਹੋ ਬਾਕੀ ਸ਼ਹਿਰਾਂ ਦੇ ਵਿੱਚ ਜਾਂ ਸਟੇਟਾਂ ਦੇ ਵਿੱਚ ਆਪਦੇ ਚੈਪਟਰ ਖੋਲ੍ਹਣਾ ਚਾਹੁੰਦੇ ਹੈ, ਉਹਨਾਂ ਨੂੰ ਕੀ ਕਰਨਾ ਚਾਹੀਦਾ? ਬਟ ਯੂ've already answered my question, ਗੁਰਿੰਦਰ ਜੀ, ਥੈਂਕ ਯੂ ਸੋ ਮਚ ਫॉर that। ਐਂਡ ਸਾਡਾ ਜੋ ਆਈ ਥਿੰਕ ਕਮਿਊਨਿਟੀ ਦਾ ਮਿਸ਼ਨ ਹੈ
ਉਹ ਇੱਕ ਤਰਫਾ ਨਹੀਂ ਹੈ, ਇਟਸ ਮਲਟੀ ਫੈਸਟਡ ਰਾਈਟ। ਕਈ ਹਿੱਸਿਆਂ ਦਾ ਮਿਸ਼ਨ ਬਿਲਕੁਲ ਹੋਣਾ ਚਾਹੀਦਾ ਹੈ ਧਾਰਮਿਕ ਚੀਜ਼ਾਂ ਨੂੰ ਅੱਗੇ ਵਧਾਉਣਾ, ਤਾਂ ਕਿ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ ਅਗਲੀ ਪੀੜ੍ਹੀ ਸਾਡੇ ਇਤਿਹਾਸ ਦੇ ਨਾਲ, ਸਾਡੀ ਸਿੱਖੀ ਨਾਲ ਜੁੜੇ, ਉਹਦੇ ਬਾਰੇ ਜਾਣਕਾਰੀ ਪਾਏ। ਬਟ ਉਨਾ ਹੀ ਇੰਪੋਰਟੈਂਟ ਮਿਸ਼ਨ ਹੈਗਾ ਕਿ ਜੋ ਸਾਨੂੰ ਨਹੀਂ ਜਾਣਦੇ, ਬਾਹਰਲੀ ਕਮਿਊਨਿਟੀਜ਼ ਜਿੱਥੇ ਸਾਡੇ ਬੱਚਿਆਂ ਨੇ ਜਾ ਕੇ ਜੋਬਾਂ ਲੈਣੀਆਂ, ਦੋਸਤ ਬਣਾਉਣੇ ਹੈ, ਆਪ ਦੇ ਪਰਿਵਾਰ ਸੈਟਲ ਕਰਨੇ, ਉੱਥੇ ਵੀ ਸਾਡੀ ਜਾਣਕਾਰੀ ਹੋਏ। ਐਂਡ ਉਸ ਮਿਸ਼ਨ ਦੇ ਵਿੱਚ ਤੁਸੀਂ ਸਾਰੇ ਲੱਗੇ ਹੋਏ ਹੋ। ਇਟਸ ਰੀਅਲੀ ਫੈਂਟੈਸਟਿਕ to hear about ਜਿਸ ਕਲੈਰਿਟੀ ਦੇ ਨਾਲ ਤੁਸੀਂ ਇਹ ਕੰਮ ਕਰ ਰਹੇ ਹੋ। ਕਲੋਜ਼ਿੰਗ ਦੇ ਵਿੱਚ ਮੈਂ ਇੱਕ ਵਾਰੀ ਫਿਰ ਸਾਰਿਆਂ ਤੋਂ ਥੋੜ੍ਹੀ ਜਿਹੀ ਇੱਕ ਕਾਲ ਟੂ ਐਕਸ਼ਨ ਸੁਣਨਾ ਚਾਹਾਂਗੀ, ਨਾ ਕਿ ਇਸ ਇਵੈਂਟ ਬਾਰੇ ਬਟ ਤੁਹਾਡੀ ਇਸ ਸੰਸਥਾ ਬਾਰੇ, ਐਂਡ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਛ ਅਸੀਂ ਐਕਸਪੈਕਟ ਕਰ ਸਕਦੇ ਹਾਂ। ਗੁਰਜੀਤ ਜੀ, ਤੁਹਾਡੇ ਨਾਲ ਸ਼ੁਰੂ ਕਰਦੇ ਹਾਂ। ਪਹਿਲਾਂ ਤਾਂ ਮੈਂ ਇੱਕ ਤੁਸੀਂ ਪਿਕਚਰ ਦਿਖਾਈ ਸੀਗੀ ਜਿਸ ਤੇ ਲਿਖਿਆ ਵੀ ਸਪੋਰਟ ਸਿੱਖ ਰਾਈਡਰਸ ਆਫ ਅਮਰੀਕਾ। ਮੈਂ ਥੋੜਾ ਜਿਹਾ ਉਹਦੇ ਬਾਰੇ ਤੁਸੀਂ ਡਿਸਪਲੇ ਕਰ ਸਕਦੇ ਕੋਈ? ਹਾਂਜੀ ਹਾਂਜੀ ਪਲੀਜ਼, ਇਟਸ ਦ ਬੈਜ ਆਈ ਥਿੰਕ। ਹਾਂਜੀ ਜੀ। so that patch ਜਿਹੜੀ ਹੈਗੀ ਆ ਵੀ ਸਪੋਰਟ ਸਿੱਖ ਰਾਈਡਰਸ ਆਫ ਅਮਰੀਕਾ, ਆਹ ਵਾਲੀ ਪੈਚ ਰਾਈਟ, ਇਹ ਆਪਾਂ ਪਹਿਲਾਂ ਨਹੀਂ ਸੀ ਬਣਵਾਈ ਬਿਕਾਜ਼ ਆਪਣੇ ਤਾਂ ਪੈਚਸ ਹੈਗੀਆਂ ਸਿੱਖ ਰਾਈਡਰਸ ਅਮਰੀਕਾ, ਜਦੋਂ ਤੁਸੀਂ ਦੇਖ ਰਹੇ ਸਾਡੇ ਰਾਈਟ ਵੈਸਟ ਤੇ ਲੱਗੀ ਹੈ ਜਿਹੜੀ ਪਹਿਲਾਂ ਲੱਗੀ ਆਹ ਵਾਲੀ, ਤੇ ਪਿੱਛੇ ਵੀ ਹੈਗੀਆਂ। ਤੇ ਆਪਣੇ ਜਿੱਦਾਂ ਗੁਰਿੰਦਰ ਨੇ ਲਾਸਟ ਟਾਈਮ ਵੀ ਦੱਸਿਆ ਸੀਗਾ ਬਈ 9/11 ਨੈਵਰ ਫੋਰਗੇਟ 1984, ਉਹ ਆਪਣੀਆਂ ਕੋਰ ਪੈਚਸ ਨੇ। ਤੇ ਜਿਹੜੀ ਇਹ ਪੈਚ ਸੀਗੀ ਇਹ ਆਪਾਂ ਨੂੰ ਟੈਕਸਸ ਤੋਂ ਇੱਕ ਹੈਗਾ ਉੱਥੇ ਐਲਾਈਡ ਮੋਟਰਸਾਈਕਲ ਗਰੁੱਪ, ਉਹ ਮੈਮੋਰੀਅਲ ਰਾਈਡ ਕਰਦੇ ਆ ਜਿਹੜੇ ਆਪਣੇ ਐਲਾਈਡ ਕੰਟਰੀ ਸੀਗੀਆਂ World War I ਤੇ World War II ਦੇ ਵਿੱਚ। ਤੇ ਉਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ, ਉਹਨਾਂ ਦੀ ਅਸੀਂ ਰਾਈਡ ਅਟੈਂਡ ਕਰਨੀ ਸ਼ੁਰੂ ਕਰਤੀ ਜੂਨ ਦੇ ਵਿੱਚ। ਤੇ ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਪੈਚ ਬਣਵਾਓ ਜਿਹ ਤੇ ਲਿਖਿਆ ਹੋਵੇ ਵੀ ਸਪੋਰਟ ਸਿੱਖ ਰਾਈਡਰਸ ਆਫ ਅਮਰੀਕਾ। ਜਿਹੜੀ ਇਹ ਪੈਚ ਆ ਇਹ ਸਿੱਖ ਰਾਈਡਰਸ ਆਫ ਅਮਰੀਕਾ ਦੇ ਮੈਂਬਰਸ ਵਾਸਤੇ ਨਹੀਂ ਹੈਗੀ, ਇਹ ਹੈਗੀਆਂ ਜਿਹੜੇ ਹੋਰ ਰਾਈਡਰਸ ਨੇ। ਜੇ ਉਹ ਪ੍ਰਾਊਡਲੀ ਆਪਣੀ ਵੈਸਟ ਦੇ ਉੱਪਰ ਇਹ ਲਾਉਂਦੇ ਆ ਤੇ ਉਹਨਾਂ ਨੂੰ ਤੁਸੀਂ ਇਹ ਦੇਖੋ ਵੀ ਜਿਹਨਾਂ ਦੇ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਉਹ ਇਹ ਪੈਚ ਲਾ ਕੇ ਹੋਰਾਂ ਲੋਕਾਂ ਨੂੰ ਦਿਖਾਉਂਦੇ ਆ ਵੀ ਇਸ ਕਲੱਬ ਨੂੰ ਅਸੀਂ ਸਪੋਰਟ ਕਰਦੇ ਹਾਂ। Which I think is bigger than when we are walking around with a Sikh Riders America patch, because we're Sikh, we're proud. We're talking about non-Sikh people who wear this patch on their vest and a jacket, and then they display this patch. Wow. ਇਹ ਟੈਕਸਸ ਤੋਂ ਸ਼ੁਰੂ ਹੋਈ ਸੀਗੀ, ਉਹਨਾਂ ਨੇ ਕਹਿ ਕੇ ਬਣਵਾਈ ਸੀਗੀ ਗਰੁੱਪ ਨੇ ਨਾ। ਤੇ ਹੁਣ ਫਲੋਰੀਡਾ ਦੇ ਵਿੱਚ ਆਲਰੇਡੀ 10 ਬੰਦਿਆਂ ਨੇ ਮੇਰੇ ਤੋਂ ਲੈ ਕੇ ਇਹ ਪੈਚ ਲਾ ਲਈ ਇੱਥੇ ਵੀ। ਵਾਓ। ਐਂਡ ਕਿੰਨੀ ਵੱਡੀ ਗੱਲ ਹੈ ਇੱਕ ਵਾਰੀ ਫਿਰ ਕਿ ਆਪਣੇ ਨੌਨ ਸਿੱਖ ਆਪਣਾ ਖੰਡਾ ਪ੍ਰਾਊਡਲੀ ਡਿਸਪਲੇ ਕਰਦੇ ਆਪਣੀ ਜੈਕਟਾਂ ਤੇ, ਜਿਨ੍ਹਾਂ ਨੂੰ ਨਹੀਂ ਮੋਟਰਸਾਈਕਲ ਕਲਚਰ ਬਾਰੇ ਇੰਨੀ ਜਾਣਕਾਰੀ, ਇੰਨੀ ਗਹਿਰਾਈ ਦੇ ਨਾਲ ਪਤਾ, ਇਹ ਬੈਜਿਸ ਦੇਰ ਲਾਈਕ ਬੈਜਿਸ ਆਫ ਆਨਰ ਰਾਈਟ। ਉਹ ਤੁਹਾਡੀ ਇੱਕ ਮੋਟਰਸਾਈਕਲ ਕਲੱਬ ਦੀ ਜਾਂ ਇੱਕ ਇੰਡੀਵਿਜੂਅਲ ਦੀ ਆਈਡੈਂਟਿਟੀ ਦਾ ਹਿੱਸਾ ਹੁੰਦੇ ਆ। ਸੋ ਇਹ ਬੈਜ ਖੰਡਾ ਸਮੇਤ ਕਿਸੇ ਗੋਰੇ ਉੱਤੇ ਜਾਂ ਕਿਸੇ ਟੈਕਸਸ ਦੇ ਵਿੱਚ ਕਿਸੇ ਮੋਟਰਸਾਈਕਲ ਕਲੱਬ ਦੇ ਮੈਂਬਰਸ ਦੀ ਜੈਕਟਾਂ ਤੇ ਵੇਖ ਕੇ that is a very big deal। ਬਹੁਤ ਇਹ ਵੱਡੀ accomplishment ਹੈ। bigger impact on other people ਜਿਹੜੇ ਹੁਣ ਆਪਾਂ ਨੂੰ ਮਿਲੇ ਵੀ ਨਹੀਂ ਹੁੰਦੇ ਹੈਗੇ, ਪਰ ਉਹ ਉਹਨਾਂ ਨੂੰ ਮਿਲੂਗੇ। ਸੋ ਉਹ ਦੇਖ ਕੇ ਪੁੱਛੂਗੇ ਵੀ who Sikh riders that you are supporting। ਤੇ ਹੁਣ ਜਦੋਂ ਆਪਣੇ ਰਿਲੇਸ਼ਨਸ਼ਿਪ ਵਧੀਆ ਬਣ ਗਿਆ ਟੈਕਸਸ ਦੇ ਵਿੱਚ ਖਾਸ ਕਰਕੇ ਰਾਈਟ, ਕਿ ਫਲੋਰੀਡਾ ਤੱਕ ਆਪਾਂ ਹੁਣੇ ਸ਼ੁਰੂ ਕੀਤਾ, ਪਰ ਫਿਰ ਵੀ ਲਾਈਕ ਆ ਕੇ ਸੈਡ ਫਲੋਰੀਡਾ 'ਚ 10 ਪੈਚਸ ਆਲਰੇਡੀ ਲਵਾ ਲਈਆਂ ਉਹਨਾਂ ਨੇ ਮੇਰੇ ਕੋਲੋਂ ਲੈ ਕੇ ਨਾ। ਤੇ ਪਰ ਟੈਕਸਸ ਦੇ ਵਿੱਚ ਜਦੋਂ ਵੀ ਕੋਈ ਆਨਲਾਈਨ ਕੋਈ ਨੈਗੇਟਿਵ ਕਮੈਂਟ ਕਰਦਾ ਸੀਗਾ ਆਪਣੇ ਗਰੁੱਪ ਦੇ ਉੱਪਰ, ਉਹ ਸਾਨੂੰ ਨਹੀਂ ਸੀ ਕਹਿਣਾ ਪੈਂਦਾ, ਉਹ ਜਿਹੜੇ ਟੈਕਸਸ ਦੇ ਮੈਂਬਰ ਸੀਗੇ ਉਹ ਹੀ ਉਹਨਾਂ ਨੂੰ ਐਜੂਕੇਟ ਕਰਦੇ ਸੀਗੇ ਕਹਾਂ ਵੀ ਇਹ ਕੌਣ ਨੇ। ਅਮੇਜ਼ਿੰਗ ਆਈ ਲਵ ਇਟ। ਹਾਂਜੀ, ਥੈਂਕ ਯੂ ਸੋ ਮਚ ਕਿ ਤੁਸੀਂ ਇੱਕ ਵਾਰੀ ਫਿਰ ਇਨ ਡੈਪਥ ਸਾਨੂੰ ਇਸ ਬੈਜ ਬਾਰੇ ਦੱਸਿਆ। ਜਾਂਦੇ ਇੱਕ ਵਾਰੀ ਫਿਰ 30 ਅਪ੍ਰੈਲ ਨੂੰ ਤੁਹਾਡਾ ਜੋ ਇਵੈਂਟ ਹੋ ਰਿਹਾ ਹੈ ਰਮਨ ਜੀ ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਡੈਲਸ ਟੈਕਸਸ ਦੇ ਵਿੱਚ, ਇਹਦੇ ਬਾਰੇ ਮੈਂ ਜਾਣਕਾਰੀ ਇੱਕ ਵਾਰੀ ਫਿਰ ਸਕਰੀਨ ਤੇ ਦਿਖਾਉਣਾ ਚਾਹੁੰਦੀ ਹਾਂ ਵਿਊਅਰਸ ਨੂੰ। ਤੁਸੀਂ ਫਲਾਇਰ ਵੀ ਦੇਖ ਸਕਦੇ ਹੋ। ਰਮਨ ਜੀ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਣਾ ਚਾਹੁੰਦਾ ਜੀ, ਆਪਣੀ ਕਮਿਊਨਿਟੀ ਹੋਵੇ ਜਾਂ ਬਾਹਰਲੇ ਹੋਰ ਤੁਹਾਡੇ ਵਿਊਅਰਸ ਸੁਣਨੇ ਵਾਲੇ ਹੋਣ, everybody is welcome. And even if you don't ride motorcycle, still come see us what we do, have breakfast and lunch with us, and I'm pretty sure you won't be disappointed.
Gee, and once again, you know, Texas is such a wonderful place. Sari outdoor events, you know, live music, khan peen da mahol baniya hoya hai. There's a really fun raffle, and othe, you know, law enforcement, local elected officials, local community hoegi. This is a fantastic event. I think ਸਾਰਿਆਂ ਨੂੰ ਇਹਦੇ ਵਿੱਚ ਪਹੁੰਚਣਾ ਚਾਹੀਦਾ ਹੈ, ਖਾਸ ਕਰਕੇ ਜੋ ਡੈਲਸ ਦੇ ਸਾਡੇ viewers ਸੁਣ ਰਹੇ ਵੇਖ ਰਹੇ ਜ਼ਰੂਰ ਹਾਜ਼ਰੀ ਲਵਾਓ। ਥੈਂਕ ਯੂ ਸੋ ਮਚ ਇੱਕ ਵਾਰੀ ਫਿਰ ਤੁਹਾਨੂੰ ਸਾਰਿਆਂ ਨੂੰ ਨਾ ਕਿ ਸਿਰਫ ਇਸ ਇੱਕ ਇਵੈਂਟ ਲਈ ਜਾਂ ਕਿਸੇ ਵੀ ਤੁਹਾਡੀ ਇਵੈਂਟਸ ਲਈ, ਬਟ ਜੋ ਤੁਹਾਡਾ ਹਾਇਰ ਪਰਪਸ ਹੈਗਾ ਕਿ ਸਿੱਖ ਕੌਣ ਹੁੰਦੇ ਹੈ ਉਹਨਾਂ ਨੂੰ ਤੁਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਨਵੋਲਵ ਹੋ ਕੇ ਇੱਕ ਅਨੋਖੇ ਹੀ ਤਰੀਕੇ ਦੇ ਨਾਲ ਦੱਸ ਰਹੇ ਹੋ। ਗੁਰਿੰਦਰ ਸਿੰਘ ਜੀ ਪ੍ਰੈਜ਼ੀਡੈਂਟ ਸਿੱਖ ਰਾਈਟਰਸ ਅਮਰੀਕਾ, ਬੇਕਰਸਫੀਲਡ ਤੋਂ ਰਮਨ ਸਿੰਘ ਜੀ ਪ੍ਰੈਜ਼ੀਡੈਂਟ ਡੈਲਸ ਚੈਪਟਰ ਡੈਲਸ ਟੈਕਸਸ ਤੋਂ, ਐਂਡ ਆਫ ਕੋਰਸ ਗੁਰਜੀਤ ਸਿੰਘ ਜੀ ਡਾਇਰੈਕਟਰ ਸਿੱਖ ਰਾਈਟਰਸ ਅਮਰੀਕਾ ਜੁਆਇਨਿੰਗ ਅਸ ਫਰਮ ਫਲੋਰੀਡਾ। ਥੈਂਕ ਯੂ ਅਗੇਨ ਤੁਹਾਨੂੰ ਵੀ, ਤੁਹਾਡੀ ਬਾਕੀ ਟੀਮ ਨੂੰ ਵੀ, ਐਂਡ ਵੀ ਵਿਸ਼ ਯੂ ਦ ਬੈਸਟ ਆਫ ਲੱਕ ਇਨ ਦਿਸ ਪ੍ਰੋਗਰਾਮ। ਜ਼ਰੂਰ ਸਾਡੇ ਨਾਲ ਫਿਰ ਆ ਕੇ ਜੁੜੋ ਐਂਡ ਆਪ ਦੇ ਇਸ ਮਿਸ਼ਨ ਦੇ ਵਿੱਚ ਡਟ ਕੇ ਲੱਗੇ ਰਹੋ। ਹੁਣ ਸਾਨੂੰ ਸਾਰਿਆਂ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ। Thank you for having us. Thank you for having us. Ji, so good to have you guys. Once again, Sikh Writers of America ਦੇ ਨਾਲ ਅਗਰ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਇਹਨਾਂ ਦੀ ਵੈਬਸਾਈਟ ਤੇ ਜਾ ਸਕਦੇ ਹੋ sroafundraiser.com, ਜਾਂ ਇਹਨਾਂ ਨੂੰ which is probably easier Facebook ਤੇ ਤੁਸੀਂ ਲੱਭ ਕੇ ਉਹਨਾਂ ਦੇ ਪੇਜ ਨੂੰ ਲਾਈਕ ਕਰ ਸਕਦੇ ਹੋ, ਸਾਰੀ ਜਾਣਕਾਰੀ ਪਾ ਸਕਦੇ ਹੋ। ਅਪ੍ਰੈਲ 30 ਨੂੰ ਇਹਨਾਂ ਦੀ ਡੈਲਸ ਦੀ ਰਾਈਡ ਹੋ ਰਹੀ ਹੈ। ਅਗਰ ਤੁਹਾਨੂੰ ਮੋਟਰਸਾਈਕਲ ਦਾ ਸ਼ੌਕ ਹੈ ਤੇ ਡੈਫੀਨਿਟਲੀ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ, ਭਾਵੇਂ ਕੈਲੀਫੋਰਨੀਆ ਹੋਏ, ਟੈਕਸਸ ਹੋਏ, ਫਲੋਰੀਡਾ ਹੋਏ। ਇਹਨਾਂ ਦੀ ਬਹੁਤ ਵੱਡੀ ਟੀਮ ਹੈਗੀ ਜੋ ਨੇਸ਼ਨ ਵਾਈਡ ਲੱਗੀ ਹੋਈ ਹੈ ਇਸ ਮਿਸ਼ਨ ਦੇ ਵਿੱਚ। ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਜਾਂ ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਸਾਨੂੰ ਵੀ ਲਿਖ ਸਕਦੇ ਹੋ info@justbroadcasting.com, aashmeeta@justbroadcasting.com। ਹੁਣ ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।